ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਲਾਈਵ ਤੁਹਾਡੇ ਨਾਲ ਇੱਕ ਵਾਰੀ ਫਿਰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਏ ਹਾਂ। ਲਗਾਤਾਰ ਕਵਰੇਜ ਪੰਜਾਬ ਇਲੈਕਸ਼ਨਸ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ। ਵੱਖ-ਵੱਖ ਖਾਸ ਕਰਕੇ ਇੱਥੇ ਰਹਿਣ ਵਾਲੇ NRIs ਜੋ ਕਿ ਪੰਜਾਬ, ਪੰਜਾਬੀਅਤ ਤੇ ਪੰਜਾਬੀਆਂ ਨਾਲ ਜੁੜੇ ਹੋਏ ਆ, ਪਿਆਰ ਕਰਦੇ ਆ ਪੰਜਾਬ ਨੂੰ ਤੇ ਇਹ ਉਮੀਦ ਰੱਖਦੇ ਆ ਕਿ ਕਦੀ ਨਾ ਕਦੀ ਤਾਂ ਪੰਜਾਬ ਦੇ ਜੋ ਵੱਡੇ ਮਸਲੇ ਹਨ, ਜੋ ਪੁਰਾਣੇ ਮਸਲੇ ਹਨ, ਉਹਨਾਂ ਨੂੰ ਕੋਈ ਨਵਾਂ ਹੱਲ ਦਿਸੂਗਾ। ਜਦੋਂ ਅਸੀਂ ਪੰਜਾਬ ਦੇ ਮਸਲਿਆਂ ਦੀ ਗੱਲ ਕਰਦੇ ਹਾਂ, ਇੱਕ ਕਿਸਮ ਦੀ ਸਾਨੂੰ ਸਾਰਿਆਂ ਨੂੰ ਇੱਕ ਨਮਨੈਸ ਜਿਹੀ ਵੀ ਹੋ ਗਈ ਹੈ, ਭਾਵੇਂ ਉਹ 84 ਹੋਏ ਕਿਸਾਨ ਖੁਦਕੁਸ਼ੀਆਂ ਹੋਣ, ਕਿਸਾਨੀ ਦਾ ਓਵਰਆਲ ਮਸਲਾ ਜਿਹਨੂੰ ਇੱਕ ਨਵੀਂ ਅਸੀਂ ਕਹਿ ਸਕਦੇ ਹਾਂ ਜਾਗਰੂਕਤਾ ਜ਼ਰੂਰ ਮਿਲੀ ਮੋਰਚੇ ਦੇ ਵਿੱਚ, ਬੜੋ ਮਸਲਾ ਕਿੰਨਾ ਪੁਰਾਣਾ ਚੱਲਦਾ ਆ ਰਿਹਾ ਹੈ। ਕਰਜ਼ੇ ਦਾ ਮਸਲਾ ਹੋਏ, ਐਜੂਕੇਸ਼ਨ, ਹੈਲਥ ਕੇਅਰ, ਇਹ ਲਿਸਟ ਵੱਡੀ ਤੋਂ ਵੱਡੀ ਹੁੰਦੀ ਜਾ ਰਹੀ ਹੈ ਤੇ ਜੋ ਸੋਲੂਸ਼ਨਸ ਹੈਗੇ ਉਹ ਸਾਨੂੰ ਹਲੇ ਵੀ ਨਹੀਂ ਵੇਖਣ ਨੂੰ ਮਿਲ ਰਹੇ। ਬਟ ਇੱਕ ਵਾਰੀ ਫਿਰ ਇਲੈਕਸ਼ਨਸ ਦੇ ਵਿੱਚ ਪੰਜਾਬ ਨੂੰ ਇੱਕ ਮੌਕਾ ਮਿਲਿਆ ਹੈ। ਤੁਹਾਨੂੰ ਕੱਲ੍ਹ ਅਸੀਂ ਪ੍ਰੋਗਰਾਮ ਦੇ ਅੰਤ ਵਿੱਚ ਦੱਸਿਆ ਸੀ ਕਿ ਪੰਜਾਬ ਨੂੰ ਮੌਕਾ ਜ਼ਰੂਰ ਮਿਲਿਆ ਹੈ, ਬਟ ਜਿਸ ਤਰ੍ਹਾਂ ਦੇ ਕੈਂਡੀਡੇਟਸ ਖੜੇ ਹੋਏ ਹੈ, ਜਿਨ੍ਹਾਂ ਨੂੰ ਟਿਕਟਾਂ ਮਿਲੀਆਂ, ਜੋ ਇਸ ਵੇਲੇ ਸਿਸਟਮ ਵਿੱਚ ਆਲਰੇਡੀ ਇਨਵੋਲਵਡ ਹਨ, ਉਹਨਾਂ ਦੀ ਕਲੀਨ ਚਿੱਟ ਬਿਲਕੁਲ ਵੀ ਨਹੀਂ ਹੈਗੀ। ਐਂਡ ਅਗਰ ਤੁਸੀਂ ਚੋਰ ਚਕਾਰਿਆਂ ਨੂੰ ਪੋਜੀਸ਼ਨਸ ਆਫ ਪਾਵਰ ਦੇ ਵਿੱਚ ਪਾਉਂਦੇ ਹੋ, ਕੀ ਉਮੀਦ ਰੱਖ ਸਕਦੇ ਹੋ ਕਿ ਉਹ ਕੋਈ ਵੀ ਇਨਸਾਫੀ ਕਰਨ ਆਪਣੇ ਰੋਲ ਦੇ ਨਾਲ ਤੇ ਆਪਣੀ ਕੰਸਟੀਚੁਐਂਸੀ ਦੇ ਨਾਲ, ਉਹਨਾਂ ਦੇ ਨਾਲ, ਉਸ ਪਬਲਿਕ ਦੇ ਨਾਲ ਜਿਨ੍ਹਾਂ ਦੇ ਉਹ ਸਰਵੈਂਟਸ ਹੈਗੇ? ਕੋਈ ਉਮੀਦ ਨਹੀਂ ਰੱਖ ਸਕਦੇ। ਉਸ ਤੋਂ ਪਹਿਲੇ ਇਨ ਇਸ਼ੂਜ਼ ਨੂੰ ਲੈ ਕੇ ਥੋੜ੍ਹੀ ਜਿਹੀ ਹੋਰ ਜਾਣਕਾਰੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਵੱਖ-ਵੱਖ ਗੈਸਟ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜਨਗੇ। ਤੁਸੀਂ ਵੀ ਜ਼ਰੂਰ ਜੁੜ ਸਕਦੇ ਹੋ। ਲਾਈਵ ਕਾਲਾਂ ਤੁਹਾਡੀਆਂ ਚੁੱਕਾਂਗੇ। ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਮੈਂ ਇੱਕ ਇਹੋ ਜਿਹਾ ਗੈਸਟ ਲੈ ਕੇ ਆਉਣਾ ਚਾਹੁੰਦੀ ਹਾਂ ਜਿਨ੍ਹਾਂ ਨੇ ਪੰਜਾਬ ਦੇ ਜੋ ਵੱਡੇ ਮਸਲੇ ਹਨ ਉਹਨਾਂ ਦੇ ਵਿੱਚੋਂ ਇੱਕ ਮਸਲੇ ਨੂੰ ਬਹੁਤ ਗਹਿਰਾਈ ਦੇ ਨਾਲ ਸਮਝਿਆ ਹੈ ਤੇ ਉਹਦੇ ਉੱਤੇ ਡਾਕੂਮੈਂਟਰੀ ਫਿਲਮਸ ਵੀ ਬਣਾਈਆਂ ਹਨ। ਸੋ ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਸਾਡੇ ਨਾਲ ਵਾਸ਼ਿੰਗਟਨ DC ਤੋਂ ਜੁੜ ਰਹੇ ਮਨਮੀਤ ਸਿੰਘ। ਸਭ ਤੋਂ ਪਹਿਲੇ ਮਨਮੀਤ ਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ, ਤੁਹਾਡੀ ਟੀਮ ਨੂੰ ਤੇ ਦਰਸ਼ਕਾਂ ਨੂੰ। It's so good to have you, Manmeet ji. ਤੁਸੀਂ ਖਾਸ ਕਰਕੇ ਜੋ ਕਿਸਾਨ ਖੁਦਕੁਸ਼ੀਆਂ ਹਨ ਉਹਦੇ ਉੱਤੇ ਇੱਕ ਬਹੁਤ ਹੀ ਵੈਲ ਰਿਸਰਚਡ ਡਾਕੂਮੈਂਟਰੀ ਫਿਲਮ ਬਣਾਈ ਸੀ few years back, and ਕਾਫੀ ਤੁਸੀਂ in depth ਸਟੱਡੀ ਪੰਜਾਬ 'ਚ ਜਾ ਕੇ ਕੀਤੀ, looking at the statistics and the literature ਕਿ ਕੀ ਐਕਚੁਅਲ ਦੇ ਉਹ ਫਿਗਰਸ ਸੀਗੇ ਜਿਨ੍ਹਾਂ ਦੀ ਵੱਡੀ ਜਾਣਕਾਰੀ ਲੋਕਾਂ ਨੂੰ ਨਹੀਂ ਸੀ ਕਿ ਇਹ ਪ੍ਰੋਬਲਮ ਸਿਰਫ ਕੁਛ ਕਿਸਾਨਾਂ ਦੀ ਨਹੀਂ ਸੀਗੀ, ਇਟ ਵਾਜ਼ ਏ ਵਾਈਡ ਸਪਰੈਡ ਪ੍ਰੋਬਲਮ। ਬਟ ਅੱਜ ਜਦੋਂ ਅਸੀਂ ਇਨ ਇਸ਼ੂਜ਼ ਬਾਰੇ ਸੋਚਦੇ ਹਾਂ ਉਹਨਾਂ ਦੇ ਬਾਰੇ ਸਾਨੂੰ ਜ਼ਿਆਦਾ ਕੋਈ ਗੱਲ ਨਹੀਂ ਸੁਣਨ ਨੂੰ ਮਿਲਦੀ। ਇਨਫੈਕਟ ਆਲ ਵੀ ਹੀਅਰ ਇਜ਼ ਕਿ ਇਹ ਪਾਰਟੀ ਅੱਗੇ ਵਧ ਰਹੀ ਹੈ, ਇਹ ਪਾਰਟੀ ਪਿੱਛੇ ਹੋ ਰਹੀ, ਇਸ ਪਾਰਟੀ ਦੇ ਵਿੱਚ ਇਹੋ ਜਿਹਾ ਤੁਸੀਂ ਕਹਿ ਲਓ ਵੰਡ ਪੈ ਗਈ ਜਾਂ ਕੰਟਰੋਵਰਸੀ ਹੋ ਗਈ ਜਾਂ ਉਹਦੇ ਉੱਤੇ ਰੇਡ ਪੈ ਗਈ। ਆਈ ਮੀਨ ਇਟਸ ਰਿਡਿਕੂਲਸ ਸਟਫ, ਰਾਈਟ? ਸੋ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਜੋ ਵੋਟਰਸ ਹਨ, how should they even choose between these parties? For example, ਅਗਰ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਜਿਨ੍ਹਾਂ ਦੇ ਨਾਲ ਤੁਸੀਂ ਵੀ ਕਿਸੇ ਪੁਰਾਣੇ ਸਮੇਂ ਦੇ ਵਿੱਚ ਕਾਫੀ ਵੋਲੰਟੀਅਰ ਤੇ ਕਾਫੀ ਵਰਕ ਕੀਤਾ ਹੈ ਇੱਥੇ ਯੂਨਾਈਟਿਡ ਸਟੇਟਸ ਦੇ ਵਿੱਚ, ਉਹਨਾਂ ਨੂੰ ਇੱਕ ਫਰੰਟ ਰਨਰ ਦੇ ਤੌਰ 'ਤੇ ਇਸ ਵੇਲੇ ਡਿਸਕ੍ਰਾਈਬ ਕੀਤਾ ਜਾ ਰਿਹਾ ਪੰਜਾਬ ਦੇ ਇਲੈਕਸ਼ਨਾਂ ਦੇ ਫੋਰਕਾਸਟਿੰਗ ਪੋਲਸ ਦੇ ਵਿੱਚ। ਤੁਹਾਡਾ ਕੀ ਖਿਆਲ ਹੈ ਇਸ ਲੀਡ ਉੱਤੇ? ਕੁਛ ਭੈੜੇ ਸੁਪਨੇ, ਕੁਛ ਧੋਖੇ ਹਰ ਇਨਸਾਨ ਭੁਲਾਉਣਾ ਚਾਹੁੰਦਾ ਹੈ। ਸੋ ਮੈਂ ਵੀ ਉਹਨਾਂ ਦੇ ਵਿੱਚੋਂ ਹਾਂ। ਬਟ ਮੈਂ ਆਪਣਾ ਥੋੜ੍ਹਾ ਜਿਹਾ ਹੋਰ ਪਰਿਚੈ ਦੱਸਾਂਗਾ ਕਿ 1984 ਦੀ ਫਿਲਮ ਇੱਕ ਮੈਂ ਬਣਾਈ ਸੀਗੀ, ਦ ਵਿਡੋ ਕਾਲੋਨੀ, ਵਿਧਵਾ ਕਲੋਨੀ, ਤੇ ਇਹ ਕਿਸਾਨੀ ਖੁਦਕੁਸ਼ੀਆਂ ਤੇ ਉਹਨਾਂ ਦਾ ਪ੍ਰਭਾਵ ਬੱਚਿਆਂ ਦੇ ਉੱਤੇ, ਪੰਜਾਬ ਦੀ ਤਰਾਸਕੀ ਦੀ ਗੱਲ ਜਿਹੜੀ ਅਸੀਂ UN ਤੱਕ ਲੈ ਕੇ ਗਏ ਸੀ, ਉਹ ਫਿਲਮ ਸੀ ਇੱਕ ਨਿੱਕੀ ਕ੍ਰਾਂਤੀ। ਇਹਨਾਂ ਕੰਮਾਂ ਦੇ ਦੌਰਾਨ ਮੇਰਾ ਐਕਚੁਅਲੀ ਜ਼ਿਆਦਾਤਰ ਵਾਰਤਾਲਾਪ ਪਿਆ ਸੀਗਾ ਸਰਦਾਰ ਇੰਦਰਜੀਤ ਸਿੰਘ ਜੈਦੀ ਨਾਲ ਔਨ ਪੰਜਾਬ ਇਸ਼ੂਜ਼, ਤੇ 1984 ਤੇ ਪੰਜਾਬ ਦੇ ਵੱਡੇ ਮਸਲਿਆਂ ਦੇ ਉੱਤੇ ਸਰਦਾਰ ਹਰਵਿੰਦਰ ਸਿੰਘ ਫੂਲਕਾ ਦੇ ਨਾਲ। ਸੋ ਜਦੋਂ ਚੋਣ ਮੈਦਾਨ ਦੇ ਵਿੱਚ ਸਰਦਾਰ ਹਰਵਿੰਦਰ ਸਿੰਘ ਫੂਲਕਾ ਆਏ ਤਦ ਮੈਨੂੰ ਨਾ ਪਾਰਟੀ ਬਾਰੇ ਪਤਾ ਸੀਗਾ, ਮੈਨੂੰ ਇਹ ਪਤਾ ਸੀਗਾ ਕਿ ਵੀ ਅਸੀਂ ਪੰਜਾਬ ਦੀ ਸੇਵਾ ਕਰਨੀ ਹੈ। ਤੇ ਮੈਂ ਵੋਲੰਟੀਅਰ ਮੇਰਾ ਵੋਲੰਟੀਅਰ ਦਾ ਦਾਇਰਾ ਸਿਰਫ ਪੰਜਾਬ ਲਈ ਸੀਗਾ, ਨਾ ਕਿ ਕਦੀ ਕਿਸੇ ਪਾਰਟੀ ਲਈ, ਨਾ ਸਪੈਸ਼ਲੀ because we are disenfranchised with the Indian politics. But ਜਿਵੇਂ ਅੱਜ ਨੋਮ ਚੋਮਸਕੀ ਨੇ ਵੀ ਇੱਕ ਵਾਰਨਿੰਗ ਦਿੱਤੀ about BJP and the direction of BJP, and just like any other intellectual people have opinions on parties,
So my mission was KB at that time. You had good people who were, who were trying to do better for Punjab. Dr. Charanjit Singh, ਜਿਹੜੇ ਅੰਮ੍ਰਿਤਸਰ ਤੋਂ ਸੀਗੇ, eye surgeon, eye specialist. He saw the inner workings of the party, and he was so frustrated with people like Sanjay and Durgesh. And later on, we found out that nothing ever happens in any party, or especially Aam Aadmi Party, without the blessing of our. जी Manmeet ji, do we still have you? Manmeet ji? I think ਮਨਮੀਤ ਜੀ ਦਾ ਕਨੈਕਸ਼ਨ ਦੇ ਵਿੱਚ ਕੋਈ ਇਸ਼ੂ ਆ ਰਿਹਾ ਹੈ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ। ਮਨਮੀਤ ਜੀ ਦੇ ਨਾਲ ਇੱਕ ਕਨਵਰਸੇਸ਼ਨ ਇਸ ਤਰ੍ਹਾਂ ਜਾਰੀ ਰੱਖਾਂਗੇ। ਤੁਸੀਂ ਵੀ ਕਿਤੇ ਨਾ ਜਾਓ, ਲਾਈਵ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਲਾਈਵ। ਤੁਹਾਡੇ ਨਾਲ ਹਾਜ਼ਰ ਹੋਏ ਹਾਂ ਤੇ ਸਾਡੇ ਨਾਲ ਗੈਸਟ ਵੀ ਜੁੜੇ ਹਨ। ਸਾਡੇ ਅੱਜ ਸ਼ਾਮ ਦੇ ਪਹਿਲੇ ਗੈਸਟ ਮਨਮੀਤ ਸਿੰਘ ਵਾਸ਼ਿੰਗਟਨ DC ਤੋਂ ਸਾਡੇ ਨਾਲ ਜੁੜੇ ਹਨ। ਮਨਮੀਤ ਜੀ, ਤੁਸੀਂ ਡਾਕੂਮੈਂਟਰੀ ਫਿਲਮ ਮੇਕਰ ਦੀ ਇੱਕ ਪ੍ਰੋਫੈਸ਼ਨਲ ਕਪੈਸਿਟੀ ਦੇ ਵਿੱਚ ਕੰਮ ਕਰਦੇ ਹੋ। ਭਾਵੇਂ 1984 ਹੋਏ ਜਾਂ ਕਿਸਾਨ ਖੁਦਕੁਸ਼ੀਆਂ ਨੂੰ ਲੈ ਕੇ ਵੱਖ-ਵੱਖ ਪ੍ਰੋਜੈਕਟਸ ਦੇ ਵਿੱਚ ਤੁਸੀਂ ਇਨਵੋਲਵ ਰਹੇ ਹੋ। ਬਟ ਜਿੱਥੇ ਤੁਹਾਡੀ ਪੋਲੀਟੀਕਲ ਵੋਲੰਟੀਅਰਿਜ਼ਮ, ਪੋਲੀਟੀਕਲ ਐਕਟਿਵਿਜ਼ਮ ਦੀ ਗੱਲ ਆਉਂਦੀ ਹੈ, ਉਹ ਸਿਰਫ ਤਾਂ ਸਿਰਫ ਪੰਜਾਬ ਦੇ ਨਾਲ ਐਲੀਜੈਂਸ ਰੱਖਦਾ ਹੈ ਤੇ ਪੰਜਾਬ ਦੀ ਸਫਲਤਾ ਲਈ। ਬਟ ਇਹਦੇ ਵਿੱਚ ਵੀ ਕੁਝ ਇਸ਼ੂਜ਼ ਤੁਸੀਂ ਐਕਸਪੀਰੀਅੰਸ ਕੀਤੇ ਹੈ ਤੇ ਅੱਜ ਜਦੋਂ ਇੱਕ ਵਾਰੀ ਫਿਰ ਪੰਜਾਬ ਦੇ ਵੋਟਰਸ ਤੇ ਬਾਹਰਲੇ ਰਹਿਣ ਵਾਲੇ ਮੁਲਕਾਂ ਦੇ ਵਿੱਚ NRIs ਇਹ ਸੋਚ ਰਹੇ ਕਿ ਪੰਜਾਬ ਦੇ ਵਿੱਚ ਕੌਣ ਅਗਲੀ ਪਾਰਟੀ ਜਾਂ ਕੋਲੀਸ਼ਨ ਆਫ ਲੀਡਰਸ ਆ ਕੇ ਕੁਝ ਚੰਗਾ ਕੰਮ ਕਰ ਸਕਦੇ ਹੈ, ਤੁਸੀਂ ਸਾਡੇ ਨਾਲ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦੇ ਹੋ? ਬ੍ਰੇਕ ਤੋਂ ਪਹਿਲੇ ਕਾਲ ਡਿਸਕਨੈਕਟ ਹੋ ਗਈ ਸੀ। ਤੁਸੀਂ ਆਪ ਦੀ ਰਿਲੇਸ਼ਨਸ਼ਿਪ ਬਾਰੇ ਦੱਸ ਰਹੇ ਸੀ ਸਰਦਾਰ ਫੁਲਕਾ ਸਿੰਘ ਜੀ ਨਾਲ, ਕਿਸ ਤਰ੍ਹਾਂ ਤੁਹਾਡਾ ਰਿਸ਼ਤਾ ਸੀਗਾ ਤੇ ਕਿਸ ਤਰ੍ਹਾਂ ਤੁਹਾਡੀ ਇਹ ਵੋਲੰਟੀਅਰਿਜ਼ਮ ਰਹੀ, ਉਹਦੇ ਬਾਰੇ ਪਲੀਜ਼ ਸਾਨੂੰ ਹੋਰ ਦੱਸੋ। ਜੀ ਹਾਂ, ਇਹ ਕਿੱਸਾ ਐਕਚੁਅਲੀ 2014 ਦੇ ਵਿੱਚ ਸ਼ੁਰੂ ਹੋਇਆ, ਜਦੋਂ ਚੋਣ ਮੈਦਾਨ ਦੇ ਵਿੱਚ ਸਰਦਾਰ ਹਰਵਿੰਦਰ ਸਿੰਘ ਫੂਲਕਾ ਉਹਨਾਂ ਨੇ ਪਾਰਟੀ ਨੂੰ ਇੱਕ ਲੂਣਾ ਦਿੱਤਾ। ਉਸ ਤੋਂ ਪਹਿਲਾਂ ਕਿਸੇ ਨੇ ਇਸ ਪਾਰਟੀ ਨੂੰ ਸੀਰੀਅਸਲੀ ਨਹੀਂ ਲਿੱਤਾ, ਪਰ ਜਦੋਂ ਇੱਕ ਕੌਮੀ ਸ਼ਖਸੀਅਤ, ਦੇਖੋ ਇਸ ਵੇਲੇ ਕੌਮੀ ਸ਼ਖਸੀਅਤ ਬਹੁਤ ਘੱਟ ਨੇ ਸਾਡੀ ਕੌਮ ਦੇ ਵਿੱਚ, ਨੁਕਸਾਨ ਜ਼ਿਆਦਾ ਹੋ ਰਿਹਾ, ਜੁੜਨ ਵਾਲੇ ਤੇ ਵਧਣ ਵਾਲੇ ਬਹੁਤ ਘੱਟ ਨੇ। ਜਦੋਂ ਉਹਨਾਂ ਨੇ, ਬਿਕੋਜ਼ ਉਹਨਾਂ ਦੀ ਹਿਸਟਰੀ ਤੇ ਬੈਕਗਰਾਉਂਡ ਸੀਗੀ 1984, ਇੰਨੇ ਲੰਬੇ ਅਰਸੇ ਤੋਂ ਸਿੱਖਾਂ ਦੇ ਮੁੱਦੇ ਉੱਤੇ ਉਹ ਲੜ ਰਹੇ ਸੀਗੇ, ਜਦੋਂ ਉਹਨਾਂ ਨੇ ਪਾਰਟੀ ਨੂੰ ਵੈਲੀਡੇਸ਼ਨ ਦਿੱਤੀ ਤੇ ਅਸੀਂ ਤੇ ਪੰਜਾਬ ਦੇ ਸੇਵਾ ਕਰਨ ਲਈ ਗਏ ਸੀਗੇ ਤੇ ਅਸੀਂ ਚਾਹੁੰਦੇ ਸੀ ਕਿ ਬਈ ਪੰਜਾਬ ਲਈ, ਪੰਜਾਬ ਦੇ ਹਿੱਤ, ਉਹ ਸਾਡੇ ਲਈ ਸਭ ਤੋਂ ਪਹਿਲੇ ਤੇ ਸਭ ਤੋਂ ਜ਼ਰੂਰੀ ਚੀਜ਼ ਹੈ। ਬਟ ਜਦੋਂ ਅਸੀਂ ਦੇਖਿਆ, once you start looking at the inner workings, ਕਿ ਬਈ ਤੇ ਸਾਨੂੰ ਇੱਕ ਪੰਜਾਬੀ ATM ਸਮਝੇ ਹੋਏ ਅਰਵਿੰਦ ਕੇਜਰੀਵਾਲ ਨੇ, ਇਹਨਾਂ ਦਾ ਮੁੱਦਾ ਸੀਗਾ ਕਿ ਪੰਜਾਬੀਅਤ ਨੂੰ ਸੈਕੰਡ ਇਨਫੀਰੀਅਰ ਇਕਰਾਰ ਕਰਨਾ, ਜ਼ਲੀਲ ਕਰਨਾ ਲੀਡਰਾਂ ਨੂੰ। ਤੁਸੀਂ ਦੇਖੋ ਡਾਕਟਰ ਦਲਜੀਤ ਸਿੰਘ ਜਿਹੜੇ ਇੱਕ ਸਰਜਨ ਸੀਗੇ ਅੰਮ੍ਰਿਤਸਰ ਤੋਂ MP ਖੜੇ ਹੋਏ, ਉਹ now he's passed away, ਪਰ ਜਾਂਦੇ ਜਾਂਦੇ ਉਹ ਕਹਿ ਗਏ ਨੇ ਕਿ ਬਈ these the nefarious activities of, ਇਹਨਾਂ ਦੀ ਇੱਕ ਸਟੇਟਮੈਂਟ ਹੈਗੀ ਆਨਲਾਈਨ, very damning statement against Sanjay Singh, Durgesh Pathak and all of these people who were rascals and who were behind all the totally bankrupting all the monies and all the funds, and every effort was made that only one voice would be in the party, and that would be of Arvind Kejriwal, and these two were the caretakers of it. Dr. Harshinder Kaur Patiale ਦੀ, ਉਹਨਾਂ ਦੇ ਤੁਸੀਂ ਬਿਆਨ ਆਨਲਾਈਨ ਦੇਖ ਲਓ, ਉਹ ਸੁਣ ਲਓ, ਭਾਈ ਬਲਦੀਪ ਸਿੰਘ ਦੇ ਸੁਣ ਲਓ, ਅਗਰ ਸਰਦਾਰ ਹਰਵਿੰਦਰ ਸਿੰਘ ਫੂਲਕਾ ਦੇ ਉਹਨਾਂ ਨੇ ਜਿਹੜੇ ਬਿਆਨ ਦਿੱਤੇ ਨੇ, ਉਹਨਾਂ ਨਾਲ ਜੋ ਹੋਇਆ ਤੁਸੀਂ ਉਹ ਦੇਖ ਸਕਦੇ ਹੋ। ਜਿਹੜੇ ਵੱਖਰੇ ਵੱਖਰੇ MLAs ਤੇ ਸੁਖਪਾਲ ਖਹਿੜਾ ਹੈਗਾ ਤੁਹਾਡੇ ਸਾਹਮਣੇ, ਜਿਹੜਾ ਹੁਣ ਬੁਲੰਦ ਆਵਾਜ਼ ਨਾਲ ਬੋਲਦਾ ਹੈਗਾ, ਬਟ ਬਾਕੀ ਸਾਰਾ ਕੁਝ ਛੱਡ ਤੁਸੀਂ ਧਰਮਵੀਰ ਗਾਂਧੀ, ਜਿਹਨੂੰ ਆਪਾਂ ਇਹ ਹੁਣ ਦੇਖੋ ਕਿਹਨੂੰ ਕਹਿੰਦੇ ਨੇ, ਅਰਵਿੰਦ ਕੇਜਰੀਵਾਲ ਨੇ ਪਿਛਲੇ 2-4 ਦਿਨਾਂ ਤੇ ਰਾਘਵ ਚੱਡਾ ਨੇ ਬਿਆਨ ਦਿੱਤੇ ਨੇ ਜਿਹੜੇ ਕਿ ਵੀ ਇੱਕ ਹਿੰਦੂ ਸਿੱਖ ਰਿਫਟ ਕ੍ਰੀਏਟ ਕਰਨੇ, which is nonsensical. I have Hindu friends who are Punjabi and we have a fantastic relationship, and if they think that this card is a good option and they're politically trying to use that, they'll be failing at it, because Dharamveer Gandhi is out there and he's the biggest vocal voice against Arvind Kejriwal right now. And if you can see, he's not a Sikh, but he's the most passionate person. You listen to him ਕਿ ਹਾਂ ਭਈ ਧਰਮਵੀਰ ਗਾਂਧੀ ਜਿਹਨੂੰ MP ਦੀ ਟਿਕਟ ਮਿਲੀ ਸੀਗੀ, ਉਹ ਅੰਦਰੋਂ ਜਾ ਕੇ ਉਸ ਤੋਂ ਨੇੜੇ ਤੇ ਅਰਵਿੰਦ ਕੇਜਰੀਵਾਲ ਦੇ ਕੋਲ ਹੋ ਹੀ ਨਹੀਂ ਸਕਦਾ, ਉਹਦੀ ਗੱਲ ਸੁਣ ਲਓ। ਤੁਹਾਡੇ ਕੋਲ ਹਰਿੰਦਰ ਸਿੰਘ ਖਾਲਸਾ ਜਗੇ ਜਿਹੜੇ ਨਾਰਵੇ ਦੇ ਐਂਬੈਸਡਰ ਰਹੇ ਨੇ, he resigned ਆਮ ਆਦਮੀ ਪਾਰਟੀ back then. So I'm telling you, ਮੈਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਦਾ ਕਿ ਵੀ ਇਹ ਨਾ ਸੋਚੋ ਇਹ ਲੈਸਰ ਆਫ ਤਿੰਨਾਂ, ਚਲੋ ਇਹਨਾਂ ਨੂੰ ਇੱਕ ਮੌਕਾ ਦੇ। ਅਸੀਂ ਕੋਈ ਬੱਚਿਆਂ ਦੇ ਬਰਥਡੇ ਤੇ ਮਿਊਜ਼ੀਕਲ ਚੇਅਰ ਨਹੀਂ ਖੇਡ ਰਹੇ ਕਿ ਵੀ ਹਰ ਇੱਕ ਨੂੰ ਮੌਕਾ ਦਿਓ। ਤੁਹਾਡੇ ਬੱਚਿਆਂ ਦਾ ਮੁਕੱਦਰ, ਕਈ ਕਿਸਾਨਾਂ ਦੀ ਜ਼ਿੰਦਗੀ,
ਲਾਈਵਲੀਹੁੱਡ ਆਫ ਆਲ ਆਫ ਥੀਸ ਕਾਲਜ ਸਟੂਡੈਂਟਸ ਜਿਹੜੇ ਕਾਲਜਾਂ ਵਿੱਚੋਂ ਨਿਕਲ ਰਹੇ, ਤੁਸੀਂ ਦੇਖੋ ਉਹ ਇੰਡੀਆ ਗੁੜਗਾਵਾਂ ਇੱਕ ਪਿੰਡ ਹੁੰਦਾ ਸੀਗਾ ਹਰਿਆਣੇ ਦੇ ਵਿੱਚ, ਅੱਜ ਉਹ ਟੈਕਨੋਲੋਜੀ ਹੱਬ ਬਣ ਗਿਆ, ਫਿਰ ਬੈਂਗਲੋਰ ਟੈਕਨੋਲੋਜੀ ਹੱਬ ਬਣ ਗਿਆ, ਹੈਦਰਾਬਾਦ ਟੈਕਨੋਲੋਜੀ ਹੱਬ ਬਣ ਗਿਆ। ਵਾਈ ਨਾਟ ਲੁਧਿਆਣਾ, ਵਾਈ ਨਾਟ ਜਲੰਧਰ, ਵਾਈ ਨਾਟ ਰੋਪੜ the technology hub, IIT ਵੀ ਹੈਗਾ। So I'll tell you, the mindset has to change। ਕੀ ਆ ਕਿ ਵੀ ਅਸੀਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸੀਗਾ ਤੇ ਸੈਂਟਰ 'ਚ ਆ ਰਿਹਾ ਸੀਗਾ, ਸੋ ਉਹ ਬੀਜੇਪੀ ਸੰਗਠਨ ਦੇ ਥੱਲੇ, ਹਾਂ ਵੀ ਸਾਨੂੰ ਹਿੰਦੂ ਵੋਟ ਚਾਹੀਦੀ, ਉਹਦੇ ਥੱਲੇ ਰਹੇ ਆ ਇੰਨੇ ਸੇ। ਉਹਦੇ ਬਾਅਦ ਫਿਰ ਕਾਂਗਰਸ ਆ ਗਈ। ਕਾਂਗਰਸ ਕਹਿੰਦੀ ਕਿ ਵੀ ਤੁਹਾਡੇ ਸਾਹਮਣੇ ਇੱਕ ਇੰਟਰਵਿਊ ਹੋਇਆ ਲੰਡਨ ਟਾਪ ਦੇ ਉੱਤੇ, ਕੈਪਟਨ ਅਮਰਿੰਦਰ ਸਿੰਘ ਨੂੰ ਗੱਡੀ ਦੇ ਵਿੱਚ ਕਿਹਾ ਗਿਆ ਕਿ ਵੀ ਇਹ ਜਿਹੜਾ ਸੈਂਡ ਮਾਫੀਆ ਬਾਰੇ ਜਦੋਂ ਪੁੱਛਿਆ ਗਿਆ, ਉਹ ਅਮਰਿੰਦਰ ਸਿੰਘ ਅੱਜ ਆਪ ਪੁੱਛਦਾ ਰਿਹਾ ਕਿ ਵੀ ਮੈਂ 40 ਬੰਦਿਆਂ ਦੀ ਲਿਸਟ ਸੋਨੀਆ ਗਾਂਧੀ ਨੂੰ ਫੜਾਈ ਹੈ, ਤੇ ਸੋਨੀਆ ਗਾਂਧੀ ਆਪ ਹੀ ਉੱਥੋਂ she was shut out because she didn't want to take action on that, because all of these ousting from the party happen at the headquarter level. Manmeet So Singh I'm sure ji, he regrets that. ji Manmeet Singh But ji, so now today's scenario, of course, let me finish the thought, is Aam Aadmi Party Punjab and Aam Aadmi Party Delhi are in a rip. The true Aam Aadmi Party Punjab has pretty much left. The only last standing soldier is Bhagwant Mann. I'm not against Bhagwant Mann, but आज अगर Bhagwant Mann, in fact एक बड़ी बढ़िया वीडियो सी Bhagwant Mann दी स्टेज ਦੇ ਉੱਤੇ ਉਹਦੀ ਮਾਂ ਬੜੇ ਪਿਆਰ ਨਾਲ ਕਹਿ ਰਹੀ ਹੈ ਕਿ ਵੀ ਹੁਣ ਵੋਟ ਪਾਇਓ, ਤੇ ਪੰਜਾਬੀ ਮਾਮ ਯੂ ਵਾਂਟ ਟੂ ਗਿਵ ਹਰ ਅ ਹਗ ਐਨੀ ਬਟ ਉਹਨਾਂ ਦੀ ਮਾਸੂਮੀਅਤ ਤੇ ਪੰਜਾਬ ਦੀ ਜਿਹੜੀ ਇਹ ਪਨੀਰੀ ਦੀ ਮਾਸੂਮੀਅਤ ਜਿਹੜੀ ਪਿੱਛੇ ਲੱਗੀ ਹੋਈ ਹੈ, ਮੈਂ ਵੀ ਭਗਵੰਤ ਮਾਨ ਨੂੰ ਸਪੋਰਟ ਕਰਾਂਗਾ, ਝਾੜੂ ਦੇ ਨਿਸ਼ਾਨ ਦੇ ਥੱਲੇ ਨਹੀਂ। ਇਹੀ ਬੰਦਾ ਜੇ ਕੋਈ ਹੋਰ ਪੰਜਾਬੀ ਪਾਰਟੀ ਦੇ ਥੱਲੇ ਆ ਕੇ ਕੰਮ ਕਰੇਗਾ ਤੇ ਉਹ ਵਾਕਈ, ਕਿਉਂਕਿ ਭਗਵੰਤ ਮਾਨ ਨੂੰ ਵੀ ਪਤਾ ਕਿ ਵੀ ਕਿੰਨਾ ਉਹਨੇ ਨੈਗੋਸ਼ੀਏਟ ਕੀਤਾ ਤੇ ਕਿੰਨਾ ਉਹਨੇ ਗਿਵ ਅਪ ਕੀਤਾ ਇਸ ਪੁਆਇੰਟ ਤੇ ਆਉਣ ਲਈ। ਸੋ ਦੈਟਸ ਵਾਈ Arvind Kejriwal does not have a soul and Bhagwant Mann does not have a spine, and that's the tragedy of this situation. That's a very bold assertion, soulless and spineless. But Manmeet ji, I have to ask you, right, because कल भी साड़ी खास करके आम आदमी पार्टी बारे गल हो रही सी कि लोकां कोल एक माड़ी चॉइस है and माड़ी तो भी माड़ी चॉइस है, right? It's the lesser of two evils. So इस चॉइस दे विच पंजाब नू किस तरह वोट कास्ट करनी चाहिए, उस क्वेश्चन तो पहले I want to take some callers. सत श्री अकाल, तुसी ऑन एयर हो। हाँ जी, सत श्री अकाल जी अश्मिता जी। सत श्री अकाल, हाउ आर यू डॉक्टर बाजवा? हाँ जी मैं ठीक हाँ। दसो जी। हाँ मैं सुन रहा सी, कल भी मैं सुनिया तो अज मैं मनमीत ਸਿੰਘ ਵੀ सुन रहा हाँ। देखो ਜਿਹੜੇ थोड़ी जी ना इन्हों आपां नूं बैकग्राउंड 'ਚ चीज़ देखनी पैनी है ਜਿਹੜੀ मनमीत ਸਿੰਘ दस रहे हैं। देखो पंजाब ਦੇ मुद्दे हौली हौली इवाल्व हो के हर पासे तो चल के लैंग्वेज बाइफरकेशन, अनरेस्ट, धर्म युद्ध, मोर्चे 1984 करते करते अट्रोसिटीज सिख के लोगों के नाल, पुलिस अट्रोसिटीज करते करते हौली हौली पिछले 20 सालों दे चेंज टू करप्शन, ड्रग्स एंड अदर्स। हुण मैं ये सुनता रहा भी सारे बुलारे आके वो ये समझते भी असी बहुत ज़्यादा ये इनवाल्व हैं और इन्हें सुनिया, पर देखने की चीज़ ये है कि साडी प्रॉब्लम साडे वोटर्स की है, क्योंकि जिवें जिवें मुद्दे इवाल्व हुए असी भी अपने मौके के नाल उन्हां दे नाल ही चेंज करते गए। हुण देखो जिवें ड्रग्स है, करप्शन है, इहदे विच जिन्ना चिर पब्लिक नहीं इनवाल्व, एडमिनिस्ट्रेशन नहीं इनवाल्व, ये चल नहीं सकती। पर हुण मैं दूजी गल करदा आप वाली, पिछले साल लोगों ने बहुत कहा भी पिछली इलैक्शन च असीं पैसे भेजे, पर बहुत सारे लोगों का जिहड़ा पैसा अकाउंट फॉर नहीं हुंदा, क्योंकि दे वर सेंडिंग थ्रू मिडल मैन। सीधे डायरैक्ट डॉलर्स तुसीं उत्ते US नैशनल सिटीजन नहीं भेज सकते इंडिया च। जदों तुहाडे विच कामन मैन थर्ड पार्टी होएगी, उहदी अकाउंटिंग करनी बहुत औखी। हुण मैं दूजी चीज़ ये देख रहा भी पार्टियां असीं सारियां ही पंजाब दियां कंडेम कर रहे हैं, एंड टू सम एक्सटेंट दैट इज राइट। पर क्वेश्चन है कि उत्थे कौन आवे, उत्थे कौन आवे जी जी। तो हुण असीं कदी हिंदू दा सवाल ले लैंदे आ, कदी सिख दा ले लैंदे आ। जिन्नी देर वोटर अगर पुरानियां नूं डिस्कार्ड करना तो करो, नवीं नूं मौका देना तो दिओ। देखो ये दस रहे गुड़गांव या दूजे हो गए बड़े डेवलप, मैं बिल्कुल इंडिया च उदों पंजाब च ही रहिंदा सी, बाइफरकेटेड पंजाब, वी वर इन हरियाणा। उन्होंने लोगों ने एक यकीन किया, कांग्रेस पार्टी पहला बहुत मजबूत सी 67 दी इलेक्शन, पर जो लीडर की वारी आई, एक मिनट जी, एक मिनट, लीडर की वारी आई, दे कुड नॉट डिसाइड
जी। और एक पता नहीं शायद his name was Banarsi Das Gupta, he was brought down. Then they put Bansilal. Chaudhary Bansilal worked so good, only for 5 years. जी Only for 5 years, and we see where Haryana is. डॉक्टर साहब, I'm so Caron sorry. worked only for few years. जी You don't need a strong center. You must need a strong CM, honest and to the point. Absolutely. Dr. Saab, thank you so much as always. But जो इत्थे सवाल डॉक्टर साहब ने ਚੱਕਿਆ ਡਾਕਟਰ ਬਾਜਵਾ ਨੇ ਕਿ ਵੋਟਰਸ ਉੱਤੇ ਡਿਪੈਂਡ ਕਰਦਾ ਹੈ। ਮਨਮੀਤ ਸਿੰਘ ਜੀ, ਅਨਫੋਰਚੂਨੇਟਲੀ ਆਈ ਡੋਨਟ ਹੈਵ ਅ ਲੋਟ ਆਫ ਟਾਈਮ ਲੈਫਟ ਇਨ ਦਿਸ ਸੈਗਮੈਂਟ, ਬਟ ਅਖੀਰ ਦੇ ਵਿੱਚ ਕੀ ਤੁਹਾਡੀ ਅਪੀਲ ਹੈਗੀ ਵੋਟਰਸ ਨੂੰ, ਹਾਊ ਸ਼ੁੱਡ ਦੇ ਵੋਟ ਔਨ ਸੰਡੇ? ਬਿਲਕੁਲ, ਮੈਂ ਤੁਹਾਨੂੰ ਦੋ ਐਗਜ਼ਾਮਪਲ ਦਵਾਂਗਾ ਰੀਅਲ ਕੁਇਕ। ਦੇਖੋ, ਤੁਸੀਂ ਇਤਿਹਾਸ ਪੜ੍ਹਦੇ ਹੋ ਕਿ ਸਾਹਮਣੇ ਨਹਿਰੂ ਬੈਠਾ ਹੈ, ਜਿੰਨਾ ਬੈਠਾ ਹੈ ਤੇ ਬਲਦੇਵ ਸਿੰਘ ਬੈਠਾ ਹੈ, ਤੇ ਉਸ ਵੇਲੇ ਤੁਸੀਂ ਦੇਖਦੇ ਹੋ ਕਿ ਮਾਊਂਟ ਪੈਟਨ ਨੇ ਇੱਕ ਜਿਹੜਾ ਤੁਸੀਂ ਸੋਚਦੇ ਹੋ ਉਸ ਸਮੇਂ ਦਾ ਵਜ਼ਨ, ਉਹ ਲਵੋਂ ਕੀ ਖਤਾ ਨੇ ਸਦੀਆਂ ਤੋਂ ਸਜ਼ਾ ਪਾਈ। ਬਲਦੇਵ ਸਿੰਘ ਨੇ ਪੰਜਾਬ ਨੂੰ ਵੇਚਤਾ। ਅੱਜ ਤੱਕ ਅਸੀਂ ਉਸ ਚੀਜ਼ ਨੂੰ ਉਹਦਾ ਵਿਲਾਪ ਕਰ ਰਹੇ ਹਾਂ ਕਿ ਵੀ ਕਿਉਂ ਕੀਤਾ, ਕਿਵੇਂ ਕੀਤਾ, ਹਾਊ ਕੁਡ ਦਿਸ ਸੈਲ ਆਊਟ। It's the same thing. And if you look at other parties, what Dr. Bajwa said, look at Mamata Banerjee, a regional party with nationalistic ambitions, very, very strong. Sharad Pawar in Maharashtra, same thing over there. Regional parties in Kerala, very, very strong. So the whole idea to create an alliance with the national party is actually taking a backseat. BJP is losing ground today, and they're desperate. But here we are in Punjab, that all three of them are trying to form a Delhi alliance, which has already been rejected nationally. So right now, I would tell every voter, मैं ਤੁਹਾਨੂੰ ਕਹਾਂਗਾ ਕਿ ਵੀ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਇੰਨਾ ਕੰਮ ਕੀਤਾ ਹੈਗਾ, ਤੇ ਮੈਂ ਤੁਹਾਨੂੰ ਇਹ ਕਹਾਂਗਾ ਕਿ ਵੀ ਅੰਦਰੋਂ ਜਿੰਨਾ ਖੋਖਲਾ ਹੈ ਪਾਰਟੀ ਹੈਗੀ, ਤੁਸੀਂ ਇਹਦਾ ਟ੍ਰੈਂਡ ਹੀ ਦੇਖ ਲਓ, ਜਿਹੜੇ ਬੰਦੇ ਸ਼ੁਰੂ ਤੋਂ ਅੱਜ ਤੱਕ ਜੁੜੇ ਸੀਗੇ। ਸੋ ਪਲੀਜ਼ ਤੁਸੀਂ ਅੱਜ ਜੇ ਅਗਰ ਕਿਸੇ ਹੋਰ ਚੀਜ਼ ਨਾਲ ਨਹੀਂ, ਆਪਣੇ ਜ਼ਮੀਰ ਨਾਲ ਵੋਟ ਪਾਓ। ਘੱਟ ਤੋਂ ਘੱਟ 5 ਸਾਲ ਦੀ ਨੀਂਦਰ ਤੇ ਤੁਹਾਨੂੰ ਵਧੀਆ ਆਏਗੀ। ਮੈਂ ਆਪ ਪਛਤਾ ਰਿਹਾ ਕਿ ਵੀ ਜਿੰਨਾ ਅਸੀਂ ਸਪੋਰਟ ਅਰਵਿੰਦ ਨੂੰ ਕੀਤੀ ਜਾਂ ਆਪ ਨੂੰ ਕੀਤੀ, ਅਗਰ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਕਰਦੇ, ਜਾਂ ਅਗਰ ਅਸੀਂ ਇਵਨ ਮਨਪ੍ਰੀਤ ਬਾਦਲ ਨੂੰ PPP ਦੇ ਵੇਲੇ ਕਰਦੇ ਜਦੋਂ ਭਗਵੰਤ ਮਾਨ ਨਾਲ ਸੀਗਾ, ਅੱਜ ਪੰਜਾਬ ਨੇ ਹੋਰ ਜ਼ਿਆਦਾ ਅੱਗੇ ਹੋਣਾ ਸੀਗਾ। ਉਹ ਪਛਤਾਵਾ ਇਹ ਹੈਗਾ ਕਿ ਵੀ ਅਸੀਂ ਆਪਣੇ ਪੰਜਾਬੀ ਪਾਰਟੀਆਂ ਨੂੰ, ਆਪਣੇ ਪੰਜਾਬ ਦੇ sons of the soils, the daughters of the soils ਨੂੰ ਅਸੀਂ ਉਹ ਨਹੀਂ ਕਰ ਸਕੇ। ਸੋ ਉਹਦਾ ਪਛਤਾਵਾ ਹੈਗਾ। So please don't make a mistake. Aam Aadmi Party is as corrupt, and the inside workings have serious issues, and you can see the track record of people who have left that party. So let that be your example to look at. Thank you so much. Thank you for the time. Of course, thank you so much, Manmeet Singh ji, not just for joining us today, but जिस तरह दा काम तुसी कीता है professionally speaking, the documentaries you've made, जो कि एक international पद्धर दे पहुंच के पंजाब दे मसलियां बारे लोकां नू जागरूक कर रही है। Thank you for that. Thank you for joining us today. Have a good rest of your night. सत श्री अकाल। सत श्री अकाल। जिस तरह कॉलर्स ने किया, डॉक्टर बाजवा ने किया, ते साडे गेस्ट ने भी किया, मनमीत सिंह जी ने, कि वोटर्स दे उत्ते एक गल आके खड़दी है, वोटर्स किस तरह डिसाइड करेंगे पंजाब दा फ्यूचर। इत्थे ये सवाल उठता है कि अगर वोटर्स अगे ऑप्शनस ही माड़े हैगे, असी हुण पार्टियां दी भी नहीं गल कर रहे, असी हुण पॉलिटिशियंस दी गल कर रहे हैं, जिन्हां टिकटां मिलियां हुई, जिन्हां नूं सीटां मिलियां हुई, उन्हां दे ट्रैक रैकड दी थोड़ी जी गल करांगे। डेटा साडे कोल हैगा, थोड़ा जिहा डेटा असी कल तुहाडे नाल शेयर कीता सी, ते अज होर जानकारी इस डेटे बारे तुहानूं दवांगे, किस तरह दे क्रिमिनल रैकड्स इन पॉलिटिशियंस कोल हैगे जो उन्होंने आप मन्ने हुए। ਇਹਦੇ ਬਾਰੇ ਗੱਲ ਕਰਾਂਗੇ ਬ੍ਰੇਕ ਤੋਂ ਬਾਅਦ। ਬਾਅਦ ਇੱਕ ਵਾਰੀ ਫਿਰ ਸਾਰਿਆਂ ਨੂੰ ਸਵਾਗਤ ਕਰਦੇ ਹਾਂ ਲਾਈਵ ਪ੍ਰੋਗਰਾਮ ਅੱਜ ਦਾ ਮੁੱਦਾ ਤੁਸੀਂ ਵੇਖ ਰਹੇ ਹੋ। ਇਹ ਚੀਜ਼ ਬਾਰ-ਬਾਰ ਸੁਣਨ ਨੂੰ ਮਿਲ ਰਹੀ ਹੈ ਕਿ ਸ਼ਾਇਦ ਜ਼ਿੰਮੇਵਾਰੀ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ, ਕੀ ਕੁਝ ਹੋ ਚੁੱਕਿਆ ਹੈ ਤੇ ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ, ਸ਼ਾਇਦ ਉਹ ਜ਼ਿੰਮੇਵਾਰੀ ਉਨ ਲੀਡਰਾਂ ਦੇ ਵਿੱਚ ਨਹੀਂ ਇੰਨੀ ਹੈਗੀ ਜਿੰਨੀ ਉਨ ਵੋਟਰਾਂ ਦੇ ਵਿੱਚ ਹੈ ਜੋ ਇਨ ਲੀਡਰਸ ਨੂੰ ਚੁਣਦੇ ਹੈ, ਜੋ ਇਨ ਲੀਡਰਸ ਨੂੰ ਉਹ ਪਾਵਰ ਦਿੰਦੇ ਆ, ਉਹ ਪੋਜੀਸ਼ਨ ਦਿੰਦੇ ਆ, ਉਹ ਕੁਰਸੀ ਦਿੰਦੇ ਆ, ਉਹ ਟਿਕਟਾਂ ਦਿੰਦੇ ਆ। ਸੋ ਜਦੋਂ ਅਸੀਂ ਲੀਡਰਸ ਦੀ ਗੱਲ ਕਰਦੇ ਹਾਂ, ਐਂਡ ਵਾਂਸ ਅਗੇਨ ਇਹ ਜੋ ਮੈਂ ਤੁਹਾਨੂੰ ਡੇਟਾ ਦੱਸਣ ਵਾਲੀ ਹਾਂ, ਇਹ ਕੋਈ ਬਣਾਵਟੀ ਡੇਟਾ ਨਹੀਂ ਹੈਗਾ, ਕੋਈ ਸਰਕਾਰ ਦਾ ਪਰਚਾ ਇਹੋ ਜਿਹੀ ਚੀਜ਼ ਨਹੀਂ ਹੈਗੀ। ਜੋ ਇਹ ਪੋਲੀਟੀਸ਼ੀਅਨਸ ਇਸ ਡੇਟਾ ਦੇ ਵਿੱਚ ਇਨਕਲੂਡ ਹੋਏ ਹੈ, ਉਹਨਾਂ ਨੇ ਆਪ ਇਹ ਚੀਜ਼ਾਂ ਐਡਮਿਟ ਕੀਤੀਆਂ। ਰੀਸੈਂਟਲੀ ਪੰਜਾਬ ਇਲੈਕਸ਼ਨ ਵਾਚ ਐਂਡ ਐਸੋਸੀਏਸ਼ਨ ਫॉर ਡੈਮੋਕ੍ਰੈਟਿਕ ਰਿਫਾਰਮਸ, ਉਹਨਾਂ ਨੇ ਐਨਾਲਿਸਿਸ ਕੀਤੀ ਸੈਲਫ ਸਵੋਰਨ ਐਫੀਡੇਵਿਟਸ ਦੇ।
ਲੋਕਾਂ ਨੇ ਜੋ ਖੁਦ ਚੀਜ਼ਾਂ ਮੰਨੀਆਂ ਹੈਗੀਆਂ ਉਹਨਾਂ ਨੂੰ ਇੱਕ ਐਫੀਡੇਵਿਟ ਦੇ ਵਿੱਚ ਦਿੱਤਾ ਹੈ। ਲਗਭਗ 1200 ਕੈਂਡੀਡੇਟਸ ਦੇ ਐਫੀਡੇਵਿਟਸ ਦਿੱਤੇ ਗਏ। इन 1200 ਕੈਂਡੀਡੇਟਸ ਤੁਸੀਂ ਵੇਖੋ ਸਾਰੀ ਜੋ 4 ਮੇਜਰ ਪਾਰਟੀਜ਼ ਇਸ ਵੇਲੇ ਹੈਗੀਆਂ ਰਨਿੰਗ ਦੇ ਵਿੱਚ ਉਹਨਾਂ ਦੇ ਵਿੱਚੋਂ ਇਹ ਕੈਂਡੀਡੇਟਸ ਸੀਗੇ। ਵੱਡੇ ਨੰਬਰਸ ਖਾਸ ਕਰਕੇ ਇਨ ਪੰਜਾਬ ਅਸੈਂਬਲੀ ਇਲੈਕਸ਼ਨਸ ਲਈ ਜੋ ਵੱਡੇ ਨੰਬਰਸ ਹਨ 1 out of 3 ਹਰ ਇੱਕ 3 ਕੈਂਡੀਡੇਟਸ ਦੇ ਵਿੱਚ ਇੱਕ ਕੈਂਡੀਡੇਟ ਚਾਰੋਂ ਪਾਰਟੀਜ਼ ਵਿੱਚੋਂ ਕੋਈ ਨਾ ਕੋਈ ਉਹਨਾਂ ਦੇ ਕ੍ਰਿਮੀਨਲ ਚਾਰजेस ਉਹਨਾਂ ਦੇ ਉੱਤੇ ਲੱਗੇ ਹੋਏ ਹੈ। ਦੈਟ ਇਨਕਲੂਡ ਰੇਪ, murder, attempt to murder, booth capturing, illegal sand mining and forgery. Once again, मैं इत्थे दोहरा रही हाँ, ये self admitted affidavits उत्ते ये डेटा सबमिट किया गया है। अगर असी होर इस डेटा नू थोड़ी जी डीप डाइव करिए इन मेजर्स पार्टीज़ विचों थोड़ी जी तुहानूं कल भी असी जानकारी दित्ती सी इहदे बारे। श्रोमणी अकाली दल दे नाल शुरू करदे हां। 96 कैंਡੀਡੇਟਸ जो 117 सीटां दे विचों 96 कंटैसट हो रही है श्रोमणी अकाली दल वालों उन्हां दे विचों 96 कैंਡੀਡੇਟਸ विचों 65 कैंਡੀਡੇਟਸ क्रिमिनल रैकड मानते हैं अपने आप दे। आम आदमी पार्टी ਦੇ 117 कैंਡੀਡੇਟਸ विचों हर एक तुसीं कह लो हल्के दे विच उन्हां दे कैंਡੀਡੇਟਸ खड़े होए 58 अद्धे कैंਡੀਡੇਟਸ आम आदमी पार्टी दे क्रिमिनल रैकड रखते हैं आप उन्होंने मन्निया। बीजेपी 71 कैंਡੀਡੇਟਸ जो उन्होंने एनालाइज किए जिन्होंने इस स्टडी दे विच हिस्सा लिता उन्होंने विचों 27 कैंਡੀਡੇਟਸ क्रिमिनल रैकड्स रखते हैं एंड जो कि कांग्रेस पार्टी हैगी उन्होंने विचों 117 कैंਡੀਡੇਟਸ विचों 16 कैंਡੀਡੇਟਸ क्रिमिनल रैकड्स रखते हैं। सो ये नंबर जो तुसी सुनते हो लगता है कि यू नो सानू तो पता ही है कि पॉलिटिशियंस चोर चकारे हुंदे ही है बट अगर पता हैगा कि ये लोग इहो जे क्रिमिनल रैकड रखते हैं की असी उम्मीद रख सकते हैं उन्हां तो किसी भी लीडरशिप रोल लई की वोटर्स कोल चॉइस रह गई है। इस डेटा नू थोड़ा जिहा होर डाइसैक्ट करन लई सानू ज्वाइन करे अ मैन ऑफ साइंस साडी कम्युनिटी दे आई वुड से वन ऑफ द मोस्ट प्रोमिनेंट वैल एजुकेटेड मैंबर्स ऑफ आवर कम्युनिटी। मैनू बहुत खुशी हो रही है एक बारी फिर इन्हां नू प्रोग्राम दे विच स्वागत करते हुए प्लीज़ जॉइन मी इन वेलकमिंग फ्रॉम द ग्रेट स्टेट ऑफ कैलिफोर्निया डॉक्टर सुखमंदर सिंह। सब तो पहले डॉक्टर सुखमंदर जी तुहानू प्रोग्राम दे विच स्वागत। सत श्री अकाल। सत श्री अकाल। डॉक्टर सुखमंदर सिंह जी ਜਦੋਂ ਵੀ ਤੁਸੀਂ ਪ੍ਰੋਗਰਾਮ ਦੇ ਵਿੱਚ ਜੁਆਇਨ ਕਰਦੇ ਹੋ ਮੈਨੂੰ ਕਿੰਨੇ ਮਿੰਟ ਤਾਂ ਸਿਰਫ ਤੁਹਾਡੇ ਰੈਜ਼ੂਮੇ ਦੱਸਦੇ ਹੋਏ ਲੱਗ ਜਾਂਦੇ ਖਾਸ ਕਰਕੇ ਜੋ ਤੁਹਾਡੇ ਐਜੂਕੇਸ਼ਨਲ ਤੇ ਐਕੈਡੈਮਿਕ ਐਕੋਲੇਡਸ ਹਨ ਭਾਵੇਂ ਉਹ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਤੁਹਾਡੀ ਜੋ ਵਿਜ਼ਿਟਿੰਗ ਸਟਿੰਟ ਸੀਗੀ ਭਾਵੇਂ ਤੁਹਾਡੀ ਕਰੰਟ ਕੋ ਐਸੋਸੀਏਟ ਡੀਨ ਆਫ ਦ ਸਕੂਲ ਆਫ ਇੰਜੀਨੀਅਰਿੰਗ ਐਟ ਸੈਂਟਾ ਕਲਾਰਾ ਯੂਨੀਵਰਸਿਟੀ ਬਟ ਇਹ ਜੋ ਤੁਹਾਡੀ ਪ੍ਰੋਫੈਸ਼ਨਲ ਤੇ ਐਕੈਡੈਮਿਕ ਰਿਸਰਚ ਸਾਇੰਟਿਫਿਕ ਐਕੋਲੇਡਸ ਹਨ ਇਹਨਾਂ ਦੇ ਨਾਲ ਤੁਸੀਂ ਪੋਲੀਟਿਕਲੀ ਬਹੁਤ ਐਕਟਿਵ ਰਹੇ ਹੋ। ਇਨਫੈਕਟ ਤੁਸੀਂ ਮੈਨੂੰ ਪਹਿਲੇ ਦੱਸ ਰਹੇ ਸੀ ਦੈਟ ਵੇ ਬੈਕ ਵੈਨ ਮੇਰੀ ਤਾਂ ਹਲੇ ਉਮਰ ਸ਼ੁਰੂ ਵੀ ਨਹੀਂ ਹੋਈ ਸੀ ਤਦ ਤੋਂ ਤੁਸੀਂ ਇੱਥੇ ਯੂਨਾਈਟਿਡ ਸਟੇਟਸ ਦੇ ਵਿੱਚ ਪੋਲੀਟੀਕਲ ਰਿਪਰੈਜ਼ੈਂਟੇਸ਼ਨ ਭਾਵੇਂ ਉਹ ਪੰਜਾਬ ਦੇ ਪੋਲੀਟੀਕਲ ਪਾਰਟੀਜ਼ ਲਈ ਹੋਏ ਜਾਂ ਇਵੈਂਚੁਅਲੀ ਇੱਥੇ ਦੇ ਸਿਸਟਮ ਦੇ ਵਿੱਚ ਆਪਣੇ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਲਈ ਹੋਏ ਤੁਸੀਂ ਐਕਟਿਵਲੀ ਇਨਵੋਲਵ ਸੀਗੇ। ਡਾਕਟਰ ਸਾਹਿਬ ਬਿਫੋਰ ਵੀ ਗੈਟ ਟੂ ਸਮ ਆਫ ਥੀਸ ਸਟੈਟਸ ਰਾਈਟ ਬਿਕਾਜ਼ ਐਜ਼ ਅ ਮੈਨ ਆਫ ਸਾਇੰਸ ਤੁਸੀਂ ਨੰਬਰਸ ਸਟੈਟਿਸਟਿਕਸ ਡੇਟਾ ਦੇ ਵਿੱਚ ਬਹੁਤ ਐਕਸਪਰਟੀਜ਼ ਰੱਖਦੇ ਹੋ ਬਹੁਤ ਮਾਇਨੇ ਰੱਖਦੇ ਹੋ ਐਂਡ ਇਹ ਜੋ ਨੰਬਰਸ ਹੈਗੇ ਬਹੁਤ ਹੀ ਕੰਸਰਨਿੰਗ ਡਿਸਟਰਬਿੰਗ ਸਾਨੂੰ ਅਸਲੀਅਤ ਦੱਸਦੇ ਹੈ ਉਹਨਾਂ ਲੀਡਰਾਂ ਬਾਰੇ ਜਿਨ੍ਹਾਂ ਨੂੰ ਵੋਟਰਸ ਕੁਝ ਦਿਨਾਂ ਦੇ ਵਿੱਚ ਇੱਕ ਵਾਰੀ ਫਿਰ ਵੋਟਸ ਪਾਉਣ ਜਾ ਰਹੇ ਹੈ ਰਾਈਟ। ਸੋ ਉਸ ਤੋਂ ਪਹਿਲੇ ਡਾਕਟਰ ਸਾਹਿਬ ਤੁਹਾਡੀ 70s 80s ਦੇ ਵਿੱਚ ਕਿਸ ਤਰ੍ਹਾਂ ਪੰਜਾਬ ਦੀ ਜੋ ਪੋਲੀਟੀਕਲ ਪਾਰਟੀ ਸੀਗੀ ਉਹਨਾਂ ਦੇ ਨਾਲ ਅਫੀਲੀਏਸ਼ਨ ਇੱਥੇ ਯੂਨਾਈਟਿਡ ਸਟੇਟਸ ਦੇ ਵਿੱਚ ਸ਼ੁਰੂ ਹੋਈ ਪਲੀਜ਼ ਸਾਨੂੰ ਥੋੜ੍ਹਾ ਜਿਹਾ ਉਹਦੇ ਬਾਰੇ ਦੱਸੋ। In 1979 and 80 ਦੇ ਵਿੱਚ ਫੈਡਰੇਸ਼ਨ ਆਫ ਆਲ ਅਮਰੀਕਨ ਸਿੱਖ ਸੁਸਾਇਟੀਜ਼ ਗੁਰਦੁਆਰਿਆਂ ਦਾ ਇਕੱਠ ਹੋਇਆ ਤੇ ਸਿੱਖ ਕਾਉਂਸਲ ਨਾਂ ਦੀ ਸੁਸਾਇਟੀ ਬਣੀ। ਆਈ ਵਾਜ਼ ਇਲੈਕਟਡ ਦ ਫਸਟ ਪ੍ਰੈਜ਼ੀਡੈਂਟ। ਉਸ ਤੋਂ ਬਾਅਦ ਮੈਂ ਇੰਟਰਨੈਸ਼ਨਲ ਕਾਨਫਰੰਸ ਕੀਤੀ ਤੇ ਉਦੋਂ ਪ੍ਰੈਜ਼ੀਡੈਂਟ ਕਾਰਟਰ ਹੁੰਦਾ ਸੀ ਉੱਥੇ ਵਾਈਟ ਹਾਊਸ ਤੇ ਆਈ ਵਾਜ਼ ਏਬਲ ਟੂ ਇਨਵਾਈਟ ਮਿਸਿਸ ਕਾਰਟਰ ਟੂ ਓਪਨ ਦ ਕਾਨਫਰੰਸ। ਦ ਕਾਨਫਰੰਸ ਵਾਜ਼ ਓਪਨਡ ਇਨ ਸੈਨ ਫਰਾਂਸਿਸਕੋ। There were delegates from India, England and all that. That's a big one.
we started the good setting. Meanwhile, the second president, third president came in the Sikh Council. Meanwhile, there was approach by the political party Akali Dal. 1980 again, 81, they created Akali Dal of Canada and America. Again, I was selected the president of Akali Dal. I took part, used to go to Punjab, attend a meeting, but pretty soon I left, resigned it when I saw all they are looking for, yes man, and they were not listening. मेरा मकसद से कुछ सुनांगे तो सुनाने जोगे होंगे, लेकिन ये नहीं सी. There was only one-way traffic, so I quit that. Then the next political activation came in 9/11 attack. We were being mistaken identity. Sodi साहब मारे गए, और बड़ा कुछ हो रहा सी. So I asked the university that I have to somehow bring awareness because too much ignorance. So I thought I should go fight for congressman. So 2002 में as a congressman खड़ा होया और 18 कैंडिडेट चुना. I was the third. Actually, I was interviewed by CNN. In fact, New York Times spent half a page on my approach to campaign. So after that, I have, of course, constantly been in touch with Punjab because I'm a farmer son myself, and I have been involved a lot. But I always faced frustration. You know why? Because I kept telling them, you will invite literary people, doctors, those have never have been engineer invited. It's the only engineer who built it. They are the one who identify natural resources of Punjab. They are the one to advise you how to set up employment-based industries consistent with our employment basis. And I identified them. Our natural resources are water, agriculture products, skilled people. Let's do that. But anyway, let's leave this out. Let's come to the current situation. I'm just might be bragging about myself. In a humble way, I can say, I have to continue my academic pursuit too. That was not easy while doing all this. Dr. Sukhmandir Singh ji, ਤੁਹਾਨੂੰ ਸ਼ਾਇਦ ਲੱਗਦਾ ਹੋਏਗਾ ਇਹ ਬ੍ਰੈਗ ਹੈਗੀ, ਬਟ ਸਾਨੂੰ ਸੁਣ ਕੇ ਸਾਡਾ ਸਿਰ ਮਾਣ ਦੇ ਨਾਲ ਉੱਚਾ ਹੋ ਜਾਂਦਾ ਹੈ. ਥੈਂਕ ਯੂ ਸੋ ਮਚ ਫॉर द वर्क ਜੋ ਤੁਸੀਂ ਕੀਤਾ ਤੇ ਕਰਦੇ ਆ ਰਹੇ ਹੋ ਹਲੇ ਵੀ. ਤੁਸੀਂ ਇੰਨੇ ਇੱਕ ਐਕਟਿਵ ਹੋ. ਡਾਕਟਰ ਸਾਹਿਬ, ਕੁਝ ਦਿਨਾਂ ਦੇ ਵਿੱਚ 2 ਦਿਨ ਰਹਿ ਗਏ ਹੈ. ਪੰਜਾਬ ਇੱਕ ਵਾਰੀ ਫਿਰ ਵੋਟਿੰਗ ਲਈ ਨਿਕਲੂਗਾ. ਕੈਂਡੀਡੇਟਸ ਨੂੰ ਚੁਣਨਗੇ, ਪਾਰਟੀਜ਼ ਨੂੰ ਚੁਣਨਗੇ. बट ये जो कैंडिडेट्स हैं राइट, तुसी तां इत्थे दे भी अमेरिकन पोलिटिकल सिस्टम दे विच तुसी सिस्टम दे बारे बहुत जानकारी रखते हो, इन्वॉल्वमेंट रखते हो. इत्थे जदों कोई भी एक अद्धा पॉलिटिशियन निकलदा है किसी भी पार्टी तो जिहदे उत्ते कुछ भी मतलब कैरेक्टर फ्लॉ होए, खास करके कोई लीगल या क्रिमिनल उन्हां दे उत्ते एलीगेशन लगे, वो आप स्टैप डाउन कर जांदे हैं. आई मीन द परसेंटेजेस बहुत ही छोटी परसेंटेज होंदी है. एंड हीयर ये जो नंबरस निकले हैं इस रीसेंट रिपोर्ट दे विच पंजाब इलैक्शन वॉच एंड एसोसीएशन फॉर डेमोक्रेटिक रिफॉर्म्स वालों 1 out of 3 कैंडिडेट्स, हर 3 कैंडिडेट्स विचों एक कैंडिडेट, अगर तुसीं सारी 4 पार्टीज़ के कैंडिडेट्स नूं मिलाओ, लगभग 1200 कैंडिडेट्स दी एफिडेविट्स निकलियां कि वो खुद एडमिट कर रहे हैं कि उन्होंने क्रिमिनल रैकड्स हैं. एंड इस तो भी ज़्यादा नंबरस है जिन्हों की सीरीयस क्रिमिनल रैकड्स है, एंड ये उन्होंने खुद एफिडेविट दिते हुए. आई मीन वट काइंड ऑफ इंडिविजुअल्स, ये डेटा वेख के सानू की महसूस करना चाहिए? हाउ शुड वी प्रोसेस दिस इंफॉर्मेशन? नो, जो तुसी डेटा दिता है और इस वेले जो हालात इन्हें ਉਹ ਸਾਫ਼ ਦੱਸ ਰਹੇ ਨੇ ਕਿ ਇਸ ਵੇਲੇ ਸਾਰੀ ਦੌੜ ਸਤਾ ਹਾਸਲ ਕਰਨ ਦੀ ਹੈ. ਮੁੱਦਿਆਂ ਨਾਲ ਕਿਸੇ ਨੂੰ ਕੋਈ ਵਾਸਤਾ ਨਹੀਂ. ਪੰਜਾਬ ਇਜ਼ ਐਟ ਕ੍ਰਾਸ ਰੋਡਸ ਔਰ ਐਸੀ ਖਿਚੜੀ ਪੱਕੀ ਹੋਈ ਹੈ, ਐਸੀ ਦੌੜ ਧੂਪ ਚੱਲ ਰਹੀ ਹੈ ਵੀ ਕਿਵੇਂ ਕਰਕੇ ਸੱਤਾ ਕਰੀਏ, ਹਾਸਲ ਕਰੀਏ. ਮੁੱਦਿਆਂ ਨਾਲ ਇਹਨਾਂ ਦਾ ਕੋਈ ਤਲਕ ਹੀ ਕੋਈ ਨਹੀਂ. ਇਹਦੇ ਬਾਰੇ ਬੜਾ ਕੁਝ ਡਿਸਕਸ ਕੀਤਾ ਜਾ ਚੁੱਕਿਆ ਹੈਗਾ. ਨਾ ਜਿਹੜੀਆਂ ਟ੍ਰੈਡੀਸ਼ਨਲ ਪਾਰਟੀ ਨੇ, बीजेपी ਹੋਈ, ਅਕਾਲੀ ਦਲ ਹੋਇਆ, ਕਾਂਗਰਸ ਹੋਇਆ, ਉਹਨਾਂ ਦੀ ਕਾਰਗੁਜ਼ਾਰੀ ਲੋਕਾਂ ਸਾਹਮਣੇ ਹੈਗੀ ਹੈ. ਇਸ ਕਰਕੇ ਲੋਕ ਉਹਨਾਂ ਬਾਰੇ ਕੁਝ ਫੈਸਲਾ ਲੈ ਸਕਦੇ ਨੇ. ਹੁਣੇ ਮੈਂ ਸੁਣ ਰਿਹਾ ਸੀਗਾ ਕਿ ਉਹ ਕਿਤੇ ਰਿਹਾ ਗਿਆ ਆਮ ਆਦਮੀ ਪਾਰਟੀ, ਉਹਦੇ ਬਾਰੇ ਵੀ ਦੇਖਿਆ ਜਾਵੇ ਨਾ ਤੇ ਉਹਦੀ ਕਾਰਗੁਜ਼ਾਰੀ ਵੀ ਇੰਨੀ ਅੱਛੀ ਨਹੀਂ ਹੈ. ਐਡੇ ਚੰਗੇ ਹਾਈਲੀ ਕੁਆਲੀਫਾਈਡ ਡੈਡੀਕੇਟਡ ਬੰਦੇ, ਫੂਲਕਾ ਵਰਗੇ, ਡਾਕਟਰ ਦਲਜੀਤ ਸਿੰਘ ਵਰਗੇ, ਹਰਿੰਦਰ ਸਿੰਘ ਖਾਲਸਾ ਵਰਗੇ, ਹੋਰ ਵਰਗੇ, ਇੰਨੇ ਬੰਦੇ ਇਹਨਾਂ 'ਚ ਰਲੇ ਸਨ. ਉਹਨਾਂ ਦੀ ਕੋਈ ਇਹਨਾਂ ਨੇ ਕਦਰ ਨਹੀਂ ਪਾਈ. ਉਹਨਾਂ ਨੂੰ ਦੁੱਧ 'ਚੋਂ ਮੱਖੀਆਂ ਕੱਢ ਕੇ ਬਾਹਰ ਮਾਰਿਆ. ਔਰ ਇਹਨਾਂ ਦੀ ਜੇ ਇੰਨੀ ਇੱਕ ਤਰ੍ਹਾਂ ਨਾਲ ਨਾ ਡਿਸਕ੍ਰੈਡਿਟਿਕਲੀ ਉਹਨਾਂ ਦੀ ਨਾ ਬੇਲਿਹਾਜ਼ੀ ਕੀਤੀ ਹੈ
ਇਹ ਸਾਫ਼ ਦੱਸਦਾ ਹੈ ਕਿ ਆਮ ਆਦਮੀ ਪਾਰਟੀ ਦੀ ਕੀ ਕਾਰਗੁਜ਼ਾਰੀ ਹੋਏਗੀ ਤੇ ਕੀ ਕਰਨਗੇ। ਇਹ ਮਤ ਭੁੱਲਣ ਵੋਟਰਸ ਕਿ ਉਹ ਇੱਕ ਬੜੀ ਸਾਫ਼ ਸੁਥਰੀ ਤੀਜਾ ਚੌਥਾ ਇੱਕ ਬਦਲਾ ਹੈਗਾ। ਮੈਂ ਇਸ ਕੰਮ 'ਚ ਨਹੀਂ ਪੈਣਾ ਚਾਹੁੰਦਾ, ਸਿਰਫ ਮੈਂ ਇਸ ਤੇ ਫੋਕਸ ਕਰਨਾ ਚਾਹੁੰਦਾ ਵੋਟਰਸ ਤੇ, ਕਿਉਂਕਿ ਮੈਂ ਆਪ 2009 ਦੇ ਵਿੱਚ ਆਪਣੇ ਖੇਤ ਜਾ ਕੇ ਕੋਠੀ ਪਾਈ, ਉਹਨਾਂ 'ਚ ਮੈਂ ਰਿਹਾ ਸਬੈਟੀਕਲ ਦੇ ਦੌਰਾਨ। ਹਰ ਮੇਰੇ ਰਿਸ਼ਤੇਦਾਰ ਨੇ, ਹਰ ਮੇਰੇ ਚੰਡੀਗੜ੍ਹ ਦੇ ਦੋਸਤ ਨੇ ਮੈਨੂੰ ਕਿਹਾ ਤੂੰ ਫਿੱਟੇ ਮੂੰਹ ਤੂੰ ਜਾ ਕੇ ਉੱਥੇ ਕੋਠੀ ਪਾਈ ਤੇ ਕੀ ਮਤਲਬ ਜਾ ਕੇ ਪਿੰਡਾਂ ਜਾਣਦਾ, ਇੱਥੇ ਪਾਉਣੀ ਸੀ। ਮੈਂ ਉਹਨਾਂ ਤੋਂ ਪੁੱਛਿਆ ਤੁਸੀਂ ਕਿੰਨੇ ਚਿਰ ਚੰਡੀਗੜ੍ਹ ਰਹਿ ਰਹੇ ਹੋ, ਤੁਸੀਂ ਕਦੋਂ ਗਏ ਸੀ ਪੰਜਾਬ ਦੇ ਪਿੰਡਾਂ 'ਚ ਗਏ ਹੋ ਕਦੇ? ਹਾਰਡਲੀ ਇੱਕ ਅੱਧਾ ਬੰਦਾ ਕਿਹਾ ਸੀਗਾ। ਮੈਂ ਕਿਹਾ ਨਹੀਂ, ਮੈਂ ਉਹਨਾਂ 'ਚ ਜਾ ਕੇ ਰਹਿਣਾ, ਸਬੈਟੀਕਲ ਦੇ ਦੌਰਾਨ ਉੱਥੇ ਮੈਂ ਰਿਹਾ, ਉਹਨਾਂ ਦਾ ਦਰਦ ਦੇਖਿਆ ਔਰ ਬਹੁਤ ਇਸ ਗੱਲ ਦੇ ਬਾਰੇ ਮੇਰੇ 'ਚ ਅਫਸੋਸ ਹੀ ਬੜਾ ਹੋਇਆ। ਹੁਣ ਮੈਂ ਉਹਨਾਂ ਵੋਟਰ ਨੂੰ ਕਹਿਣਾ ਚਾਹੁੰਦਾ, ਪਹਿਲੀ ਗੱਲ ਤਾਂ ਪਾਰਟੀ ਤੋਂ ਉੱਪਰ ਉੱਠੋ, ਜੋ ਮਰਜ਼ੀ ਪਾਰਟੀ ਆ ਜਾਏ, ਜੋ ਤਰ੍ਹਾਂ ਨਾਲ ਤੁਸੀਂ ਸਫ਼ਰ ਕਰ ਰਹੇ ਹੋ, ਆਪ ਦੀ ਸਰੀਕੇ ਜੈਲਸੀ ਕਰਕੇ ਅੱਜ ਤੁਹਾਡੇ ਮੁੰਡੇ ਦੇ ਬਰਖਲਾ ਗਲਤ ਪਰਚਾ ਦੇ ਕੇ ਥਾਣੇ ਜਾ ਚਲ ਜਾਂਦਾ, ਥਾਣੇਦਾਰ ਆ ਜਾਂਦਾ, ਉਹਨੂੰ ਛਡਾਉਣ ਕਰ ਤੁਸੀਂ ਕੀ ਭੱਜੀ ਫਿਰਦੇ ਹੋ? ਕਿਸੇ ਐਮਐਲਏ ਬੁਲਾਓ ਬਾਈ, ਐਮਐਲਏ ਕਹਿੰਦਾ ਹਾਂ ਮੈਂ ਕਰਦਾ ਕਾਲ, ਪਾਰਟੀ ਪੈਸੇ ਦੇ ਜਾਂ ਉਹ ਪੈਸੇ ਦੇ, ਫਿਰ ਛਡਾਉਂਦਾ। ਕੱਲ ਨੂੰ ਤਹਿਸੀਲਦਾਰ ਤੁਹਾਡੀ ਰਜਿਸਟਰੀ ਨਹੀਂ ਕਰਾ ਰਿਹਾ, ਉੱਥੇ ਲਮਕਾਈ ਜਾਂਦਾ ਤੁਹਾਨੂੰ। ਇਹਨਾਂ ਨੇ ਨਹੀਂ ਬਦਲਣਾ ਹੈਗਾ, ਜੋ ਮਰਜ਼ੀ ਪਾਰਟੀ ਆ ਜਾਏ। ਤੁਹਾਡਾ ਆਪਣਾ ਅੰਦਰ ਦਾ ਦਰਦ ਵੋਟਰਸ ਸੋਚ ਲਓ, ਤੁਹਾਡੀਆਂ ਜੁੱਤੀਆਂ ਦੀ ਤਲੀਆਂ ਕੱਸ ਜਾਂਦੀਆਂ ਇਹਨਾਂ ਦੇ ਮਗਰ ਫਿਰਦਿਆਂ ਦੇ, ਹਾਲਾਂਕਿ ਜਦੋਂ ਕਿ ਇਹ ਤੁਹਾਡੇ ਲਈ ਸਰਵਿਸ ਵੀ ਬਣੇ ਹੋਏ ਨੇ। ਨਾਓ I'm coming to the point, all those years ਇਹਨਾਂ ਸਾਰੇ ਇਲੈਕਟਡ ਬੰਦਿਆਂ ਨੇ ਹੱਤਿਆ ਕੇ ਤਾਕਤ ਪਸਤਾ ਖਟ ਕਰ, ਇਹਨਾਂ ਨੇ ਕੀ ਕੀਤਾ ਕਿ ਜਿਹੜਾ ਸਿਸਟਮ ਸੀ ਆਲਰੇਡੀ ਬਣਿਆ ਹੋਇਆ, ਵੀ ਐਪਲੀਕੇਸ਼ਨ ਦਿਓ, ਉਹਨੇ ਆਪਣੇ ਆਪ ਪ੍ਰੋਸੈਸ ਹੋਣੀ ਹੈ, ਰੂਲ ਬਣੇ ਹੋਏ, ਲਾਅ ਬਣੇ ਹੋਏ, ਉਹ ਤਾਂ ਚੱਕ ਕੇ ਛਿੱਕੇ ਪਰੇ ਮਾਰਿਆ। ਆਪ ਸਿਸਟਮ ਬਣ ਗਏ ਵੀ ਤੁਹਾਡਾ ਕੰਮ ਅਸੀਂ ਕਰਾਵਾਂਗੇ। ਤੁਹਾਡੇ ਕੋਲੇ ਆਉਂਦੇ ਨੇ ਵੋਟਰਸ, ਉਹ ਕਹਿੰਦੇ ਨੇ ਸਰਦਾਰ ਜੀ ਮੈਂ ਕਿ ਤੁਹਾਡੇ ਕੰਮ ਮੈਂ ਕਰਾਊਂਗਾ। ਤੇ ਹੁਣ ਇੱਕ ਜ਼ਿਮੀਂਦਾਰ ਵਿਚਾਰਾ ਹੈ, ਆਮ ਫਾਰਮਰ ਹੈ, ਜਿਹੜਾ ਇਸ ਤਰ੍ਹਾਂ ਦੀਆਂ ਨਿੱਕੀਆਂ ਗੱਲਾਂ 'ਚ ਉਲਝਿਆ ਹੋਇਆ, ਉਹਦੇ ਖਾਤਰ ਤਾਂ ਆਪਣੇ ਪਰਿਵਾਰ ਆਪਣੀ ਫੈਮਿਲੀ ਦੀ ਜ਼ਰੂਰਤ ਹੈ। ਉਹ ਚੌਥੇ ਪੰਜਵੇਂ ਨੰਬਰ ਦੇ ਪੰਜਾਬ ਦਾ ਪੜਾਅ ਉਹਦੇ ਕੋਲ ਹੋਏਗਾ, ਪਰ ਉਹਨਾਂ ਨੂੰ ਹੁਣ ਜਾਗਣਾ ਪੈਣਾ। ਇਹ ਸਿਸਟਮ ਭੁੱਲ ਜਾਓ, ਤੁਸੀਂ ਇਹਦੇ ਵਿੱਚ ਰਚੇ ਰਹੋਗੇ। ਤੁਹਾਨੂੰ ਇਹਦੇ ਤੋਂ ਉੱਠ ਕੇ, ਪਾਰਟੀ ਪॉलिटिक्स ਤੋਂ ਉੱਠ ਕੇ ਸਿਰਫ ਉਹਨਾਂ ਨੂੰ ਵੋਟ ਪਾਉਣੀ ਹੈ ਜਿਨ੍ਹਾਂ ਦਾ ਕੋਈ ਗਲਤ ਰੈਕੋਰਡ ਨਹੀਂ ਹੈਗਾ, ਔਰ ਉਹ ਹੋਣਗੇ। ਮੈਨੂੰ ਪਤਾ ਹੈ, ਮੈਂ ਗੱਲਾਂ ਹੋਈਆਂ ਨੇ, ਮੈਂ ਜਾਣਦਾ ਜਿਹੜੇ ਖੜੇ ਹੋਏ ਨੇ, ਕੋਈ ਇੰਜੀਨੀਅਰ ਨੇ, ਡਾਕਟਰਸ ਨੇ, ਪੜ੍ਹੇ ਲਿਖੇ ਨੇ, ਐਮਏ ਨੇ, ਪੀਐਚਡੀ ਨੇ, ਕਿਸਾਨ ਦੇ ਤੌਰ ਤੇ ਖੜੇ ਹੋਏ ਨੇ। ਉਹਨਾਂ ਨੂੰ ਇਹ ਨਾ ਸਮਝੋ ਕਿ ਉਹ ਐਵੇਂ ਅਣਜਾਣ ਨੇ, ਪਤਾ ਕੁਛ ਨਹੀਂ, ਲੇਕਿਨ ਅਸਲੀਅਤ ਦੇ ਵਿੱਚ ਉਹਨਾਂ ਨੂੰ ਬਹੁਤ ਕੁਛ ਪਤਾ ਹੈ ਔਰ ਉਹ ਦਰਦ ਰੱਖਦੇ ਆ। ਉਹਨਾਂ ਨੇ ਇਹ ਦਿਖਾਇਆ ਹੈ ਕਿਸਾਨ ਦੇ ਐਜੀਟੇਸ਼ਨ ਵੇਲੇ ਸਿੰਘ ਬਾਰ ਵਿੱਚ ਉੱਥੇ ਬੈਠ ਕੇ ਕਿਸ ਤਰ੍ਹਾਂ ਉਹਨਾਂ ਦੀ ਸੈਕਰੀਫਾਈਸ ਹੈਗੀ ਹੈ। ਉਹਨਾਂ ਨੂੰ ਮੌਕਾ ਦੇਣਾ ਸਾਡਾ ਫਰਜ਼ ਬਣਦਾ ਹੈ, ਚਾਹੇ ਉਹ ਇੰਡੀਪੈਂਡੈਂਟ ਨੇ, ਚਾਹੇ ਕਿਸਾਨ ਦਾ ਜਿਹੜਾ ਹੈਗਾ, ਜਿਹੜਾ ਹੈ ਕਿਸਾਨ ਕੀ ਕਹਿੰਦੇ ਮੁਕਤਾ ਉਹ ਕਾ ਪਾਰਟੀ ਨੂੰ, ਉਹਨਾਂ ਨੂੰ ਵੋਟਾਂ ਪਾਓ ਔਰ ਦੇਖੋ ਉਹਨਾਂ ਨੂੰ। ਨਵੇਂ ਆਏ ਨੇ ਔਰ ਉਹਨਾਂ 'ਚ ਦਰਦ ਹੈ। ਤੁਸੀਂ ਯਕੀਨ ਜਾਣੋ, ਜਿੰਨਾ ਜ਼ਿਆਦਾ ਯੰਗ ਹੈ ਨਾ, ਉਨਾ ਜ਼ਿਆਦਾ ਉਹਨਾਂ ਦੇ ਇੰਸਪੀਰੇਸ਼ਨਲ ਐਲੀਮੈਂਟ ਹਰੇ ਵੀ ਹੁੰਦੇ ਨੇ। ਉਹਨਾਂ ਨੂੰ ਮੌਕਾ ਦਿਓ, ਬਾਕੀ ਇਸ ਦੁਬਿਧਾ 'ਚ ਨਾ ਪਾਓ, ਕਿਉਂਕਿ ਇਹ ਬੜਾ ਮੁਸ਼ਕਿਲ ਹੈ। ਤੁਸੀਂ ਤੁਹਾਨੂੰ ਤਾਂ ਭੰਬਲ ਪੂਸੇ ਪਾਇਆ ਜਾ ਰਿਹਾ ਹੈਗਾ, ਕਦੇ ਧਰਮ ਦੇ ਆਧਾਰ ਤੇ ਬਣਦੇ ਨੇ, ਕਦੇ ਕਹਿੰਦੇ ਪੰਜਾਬੀ ਦੇ ਆਧਾਰ ਤੇ ਬਣ ਲੈਂਦੇ ਨੇ, ਕਦੇ ਕਹਿੰਦੇ ਚੀਫ ਮਿਨਿਸਟਰ ਦੇ ਫੇਸ ਤੇ ਲੈ ਆਉਂਦੇ ਨੇ ਕਿਹੜਾ ਫੇਸ ਕੀਤਾ। ਆਹ ਸਾਰੇ ਭੰਬਲ ਪੂਸੇ ਪਾ ਕੇ ਤੁਹਾਨੂੰ ਇਹ ਸੋਚਣ ਦਾ ਟਾਈਮ ਹੀ ਨਹੀਂ ਦੇਣਾ ਚਾਹੁੰਦੇ ਕਿ ਇਹਨਾਂ ਨੇ ਮੁੱਦੇ ਨੈਗਲੈਕਟ ਕਰ ਦਿੱਤੇ ਨੇ, ਨਾ ਹੀ ਤੁਹਾਨੂੰ ਸੋਚਣ ਦਾ ਇਹ ਟਾਈਮ ਦਿੰਦੇ ਨੇ ਕਿ ਅਸੀਂ ਆਪਣੀ ਸਿਲੈਕਸ਼ਨ ਕਿਵੇਂ ਕਰਨੀ ਹੈ, ਆਪਣੀ ਵੋਟ ਜਿਹਦੀ ਅਸਲੀ ਤਾਕਤ ਹੈ, ਜਿਹਦੇ ਅੰਦਰ, ਉਹਨੂੰ ਕਿਵੇਂ ਵਰਤਣਾ ਹੈ। ਉਹਨੂੰ ਵਰਤਣ ਲਈ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਇਹਨਾਂ ਦੀ ਕੁਛ ਨਾ ਸੁਣੋ, ਸਭ ਕੁਝ ਦੇਖ ਲਿਆ। ਇਹ ਸਿਰਫ ਸਾਰੇ ਦਾ ਸਾਰਾ ਜਿਹੜਾ ਰੌਲਾ ਰੱਪਾ ਹੈ ਇੱਕ ਸੱਤਿਆ ਹਾਸਲ ਕਰਨ ਦਾ ਹੈ, ਉਦੋਂ ਉੱਤੇ ਇਹਨਾਂ ਦਾ ਮੁੱਦੇ ਨਾਲ ਕੋਈ ਤਲਕ ਨਹੀਂ ਹੈ। Absolutely. I think ਡਾਕਟਰ ਸਾਹਿਬ, ਅਗਰ ਇਹ ਚੀਜ਼ ਹਾਲੇ ਤੱਕ ਲੋਕਾਂ ਦੇ ਅੱਗੇ ਨਹੀਂ ਆਈ, ਉਹਨਾਂ ਨੂੰ ਸਮਝ ਨਹੀਂ ਲੱਗੀ ਇਸ ਚੀਜ਼ ਦੀ, ਦੈਨ ਸ਼ਾਇਦ ਕੋਈ ਉਮੀਦ ਅਸੀਂ ਰੱਖ ਹੀ ਨਹੀਂ ਸਕਦੇ ਵੋਟਰਸ ਤੋਂ। ਲੇਕਿਨ ਅਗਰ ਕੋਈ ਵੀ ਉਹਨਾਂ ਨੂੰ ਇਸ ਚੀਜ਼ ਬਾਰੇ ਅਸੀਂ ਕਹਿ ਸਕਦੇ ਹਾਂ ਜਾਣਕਾਰੀ ਹੈਗੀ, ਦੈਨ ਉਹਨਾਂ ਦੀ ਬਿਲਕੁਲ ਜ਼ਿੰਮੇਵਾਰੀ ਬਣਦੀ ਹੈ। ਕਈ ਐਗਜ਼ਾਮਪਲਾਂ ਨਹੀਂ ਇੱਕ ਦੇਣਾ ਚਾਹੁੰਦਾ ਜੀ। ਮੈਂ ਉਦੋਂ ਇਰੀਗੇਸ਼ਨ ਦੇ ਵਿੱਚ ਐਸਡੀਓ ਲੱਗਿਆ ਸੀ ਜਦ ਮੈਂ ਛੱਡ ਕੇ ਆਇਆ ਬਰਕਲੇ ਪੜ੍ਹਨ, ਪੀਐਚਡੀ ਕਰਨ। ਮੇਰਾ ਕਲਾਸ ਫੈਲੋ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਐਸੇ ਬਣ ਗਿਆ ਤੇ ਕਈ ਸਾਲ ਮੈਂ ਵਿਜ਼ਿਟ ਕਰਨ ਆਇਆ। ਮੈਂ ਕਿਹਾ ਯਾਰ ਗੱਲ ਦੱਸ, ਮੈਂ ਸੁਣ ਚ ਆਇਆ ਹੈਗਾ ਕਿ ਜਥਾ ਰਾਜਾ ਪਥਾ ਪ੍ਰਜਾ ਤੇ ਵੀ ਆਹ ਇਹ ਹੈਗਾ, ਤੁਸੀਂ ਕਿ ਥਾਣੇ ਤੋਂ ਕੰਮ ਕਰਾਉਣਾ, ਤਹਿਸੀਲਦਾਰ ਤੋਂ ਪਟਵਾਰੀ ਕੰਮ ਕਰਾਉਣਾ, ਉਹ ਪੈਸੇ ਮੰਗਦਾ ਹੈ, ਮੰਗਦੇ ਨੇ। ਉੱਤੋਂ ਜਦੋਂ ਉੱਤੋਂ ਐਮਐਲਏ ਕੋਲ ਤਾਂ ਵੀ ਪੈਸੇ ਮੰਗਦੇ ਨੇ।
ਕਹਿੰਦਾ ਜੀ ਮੈਂ ਇਸੇ ਗੱਲ ਦੇ ਵਿੱਚ ਖੁਆਰ ਹੋਈ ਜਾ ਰਿਹਾ, ਮੈਂ ਕੋਸ਼ਿਸ਼ ਕੀਤੀ ਸੀ ਨਹੀਂ ਕਰਨਾ, ਆਖਰਕਾਰ ਮੇਰੇ ਥੱਲੇ ਲੱਗੇ ਐਸਡੀਓ ਨੂੰ ਓਵਰਸੀਅਰ ਨੂੰ, ਸਾਰੇ ਅਸੀਂ ਪੈਸਾ ਇਕੱਠਾ ਕਰਦੇ ਹਾਂ ਤੇ ਇਹ ਉੱਪਰ ਤੱਕ ਜਾਂਦਾ ਹੈ ਇਹਦਾ ਹਿੱਸਾ। ਉਹਨੇ ਸਾਫ਼ ਮੇਰੇ ਆਪਣੇ ਲਿਵਿੰਗ ਰੂਮ 'ਚ ਬੈਠੇ ਨੇ, ਮੇਰੇ ਆਪਣੇ ਜਿਗਰੀ ਦੋਸਤ ਨੇ, ਉਹ ਸੱਚ ਬੋਲਦਾ ਹੈ, ਇਹ ਦੱਸਿਆ ਮੈਨੂੰ ਕਹਿੰਦਾ ਤੂੰ ਸ਼ੁਕਰ ਹੈ ਤੂੰ ਉੱਥੋਂ ਨਿਕਲਿਆ ਆਇਆ, ਤੈਨੂੰ ਇਮਾਨਦਾਰ ਬਣ ਨਹੀਂ ਦੇਣਾ ਸੀਗਾ। ਹੁਣ ਜੇ ਇਸ ਤਰ੍ਹਾਂ ਦੇ ਨਾਲ ਉੱਥੇ ਸਿਸਟਮ ਇਹਨਾਂ ਨੇ ਆਪ ਬਣ ਗਏ ਨੇ, ਸਿਸਟਮ ਜਿਹੜਾ ਸਿਸਟਮ ਹੈ ਉਹਨੂੰ ਇਹਨਾਂ ਨੇ ਕੰਡਮ ਕਰ ਦਿੱਤਾ। ਵੋਟਰਸ ਜਾਗੋ, ਇਹਨੂੰ ਸਾਰੀ ਚੀਜ਼ ਨੂੰ ਉਖਾੜ ਕੇ ਪਰੇ ਮਾਰਨਾ ਇਹਨਾਂ ਸੌਖਾ ਕੰਮ ਨਹੀਂ, but this is the most important thing. You must dislodge this corrupt power system. That is only way Punjab ਦਾ ਭਲਾ ਹੋਏਗਾ। That is the only way, absolutely. Like that. ਔਰ ਉਸ ਖਾਤਰ ਬੜੀ ਹਿੰਮਤ ਕਰਨੀ ਪਏਗੀ। ਔਰ ਹੁਣ ਮੌਕਾ ਤੁਹਾਡੇ ਹੱਥ 'ਚ ਹੈ, ਵਾਸਤਾ ਰੱਬ ਦਾ ਆਪਣੇ ਆਪ ਨੂੰ ਅੰਦਰੋਂ ਝਾਤੀ ਮਾਰ ਕੇ ਦੇਖੋ। ਨਹੀਂ ਮੈਂ ਫਿਰ ਕਹਿਣਾ, ਨਹੀਂ ਜੋ ਮਰਜੀ ਪਾਰਟੀ ਆ ਜਾਏ, ਤੁਹਾਡੀਆਂ ਜੁੱਤੀਆਂ ਦੀਆਂ ਤਲੀਆਂ ਘਸ ਜਾਣਗੀਆਂ ਨਿੱਕਾ ਨਿੱਕਾ ਕੰਮ ਕਰਾਉਣ ਲਈ, ਥਾਂ ਤਾਂ ਧੱਕੇ ਖਾਓਗੇ ਦਫ਼ਤਰ। ਇਹ ਜਿੰਨੇ ਚਿਰ ਰੂਲ ਨਹੀਂ ਬਣਦਾ, ਕਿਸੇ ਕੋਲੇ ਕੋਈ ਐਪਲੀਕੇਸ਼ਨ 2 ਦਿਨ ਤੋਂ ਬਾਅਦ ਨਾ ਰੱਖੇ, ਅੱਗੇ ਤੁਰੇ, ਇਹ ਨਹੀਂ ਬਣ ਲੱਗਿਆ ਜਿੰਨਾ ਚਿਰ ਉੱਥੇ ਉੱਤਰ ਨਹੀਂ ਆਉਂਦਾ। ਕਿਉਂਕਿ ਦਥਾ ਰਾਜਾ ਤਥਾ ਪ੍ਰਜਾ, ਉੱਤੋਂ ਕਰਪਸ਼ਨ ਸ਼ੁਰੂ ਹੋਈ ਹੈ, ਆਲ ਦੇ ਵੀ ਡਾਊਨ ਤੱਕ ਕੈਸੇ ਹੈਗੀ ਹੈ ਜੀ, ਇਹ ਇੰਨੀ ਰਗਾਂ 'ਚ ਵੜ ਚੁੱਕੀ ਹੈ। I'm so sorry, I may be too strong on it. No, not at all, ਡਾਕਟਰ ਸਾਹਿਬ। ਜੋ ਤੁਸੀਂ ਕਹਿ ਰਹੇ ਹੋ ਉਹ ਹਰ ਇੱਕ ਕੋਈ ਮਹਿਸੂਸ ਕਰ ਰਿਹਾ ਜੋ ਪੰਜਾਬ ਦਾ ਦਰਦ ਰੱਖਦਾ ਹੈ, ਪੰਜਾਬ ਨੂੰ ਪਿਆਰ ਕਰਦਾ ਹੈ। ਤੁਸੀਂ ਤਾਂ ਸਿਰਫ ਹਿੰਮਤ ਰੱਖਦੇ ਹੋ ਇਸ ਚੀਜ਼ ਨੂੰ ਖੁੱਲ੍ਹ ਕੇ ਟੀਵੀ 'ਤੇ ਸਾਡੇ ਨਾਲ ਕਹਿਣ ਦੀ। ਥੈਂਕ ਯੂ ਐਜ਼ ਆਲਵੇਜ਼ ਡਾਕਟਰ ਸੁਖਮੰਦਰ ਸਿੰਘ ਜੀ। ਅਨਫੋਰਚੂਨੇਟਲੀ ਅੱਜ ਸਾਨੂੰ ਟਾਈਮ ਤੁਹਾਡੇ ਨਾਲ ਗੱਲ ਕਰਨ ਦਾ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ, ਬਟ ਮੈਂ ਜ਼ਰੂਰ ਬੇਨਤੀ ਕਰਾਂਗੀ ਤੁਸੀਂ ਸਾਡੇ ਲਈ ਟਾਈਮ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਕੱਢੋ, ਤੁਹਾਨੂੰ ਲੈ ਕੇ ਆਵਾਂਗੇ। ਕਿਸ ਤਰ੍ਹਾਂ ਇਹ ਇਲੈਕਸ਼ਨਸ ਪਲੇ ਆਊਟ ਹੁੰਦੇ ਹੈ, ਇਹਨਾਂ ਦੀ ਥੋੜ੍ਹੀ ਜਿਹੀ ਹੋਰ ਐਨਾਲਿਸਿਸ ਮੈਂ ਤੁਹਾਡੇ ਨਾਲ ਕਰਨਾ ਚਾਹਾਂਗੀ। ਵੰਸ ਅਗੇਨ ਅ ਮੈਨ ਆਫ ਸਾਇੰਸ, ਡਾਕਟਰ ਸੁਖਮੰਦਰ ਸਿੰਘ ਜੀ। Always a pleasure, Dr. Saab. Have a good rest of your evening. Sat Sri Akal. ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਪ੍ਰੋਗਰਾਮ ਦੇ ਵਿੱਚ ਸਾਡੇ ਦੋਨੋਂ ਗੈਸਟ ਨੇ ਇੱਕ ਚੀਜ਼ ਬਹੁਤ ਹੀ ਮੈਂ ਕਹਾਂਗੀ ਜਜ਼ਬਾਤ ਦੇ ਨਾਲ ਪੈਸ਼ਨੇਟਲੀ ਦੁਹਰਾਈ ਕਿ ਇਹ ਇਲੈਕਸ਼ਨ ਨਾ ਪਾਰਟੀਜ਼ ਦਾ ਹੈਗਾ ਨਾ ਪੋਲੀਟੀਸ਼ੀਅਨਸ ਦਾ ਹੈਗਾ, ਇਹ ਇਲੈਕਸ਼ਨ ਵੋਟਰਸ ਦਾ ਹੈ ਤੇ ਵੋਟਰਸ ਨੂੰ ਆਪਦੇ ਜ਼ਮੀਰ ਦੇ ਨਾਲ ਚੁਣਨਾ ਚਾਹੀਦਾ ਹੈ। ਇੱਕ ਹਲਕੇ ਦੇ ਵਿੱਚ ਕੌਣ ਕੈਂਡੀਡੇਟ ਸਭ ਤੋਂ ਤੁਸੀਂ ਕਹਿ ਲਓ ਇਮਾਨਦਾਰੀ ਦੇ ਨਾਲ ਕੰਮ ਕਰੂਗਾ। ਐਂਡ ਇਮਾਨਦਾਰੀ ਦਾ ਕੋਈ ਤੁਹਾਨੂੰ ਗੈਸਿੰਗ ਗੇਮ ਕਰਨ ਦੀ ਲੋੜ ਨਹੀਂ ਹੈਗੀ। ਡੇਟਾ, ਸੈਲਫ ਐਡਮਿਟਡ ਐਫੀਡੇਵਿਟ ਡੇਟਾ ਛਪਿਆ ਹੋਇਆ, ਪਬਲਿਸ਼ ਹੋਇਆ ਕਿਨ ਪੋਲੀਟੀਸ਼ੀਅਨਾਂ ਨੇ ਖੁਦ ਐਡਮਿਟ ਕੀਤਾ ਕਿ ਉਹਨਾਂ ਦੇ ਕ੍ਰਿਮੀਨਲ ਕੇਸਿਸ ਹੈਗੇ। ਇਹ ਸਾਰਾ ਡੇਟਾ ਇਸ ਵੇਲੇ ਪਬਲਿਕ ਤੌਰ 'ਤੇ ਅਵੇਲੇਬਲ ਹੈਗਾ। ਅਗਰ ਤੁਸੀਂ ਵੋਟ ਪਾਉਣ ਜਾ ਰਹੇ ਹੋ, ਤੁਹਾਨੂੰ ਪਤਾ ਹੈ ਕਿ ਜਿਹਦੇ ਲਈ ਤੁਸੀਂ ਵੋਟ ਪਾ ਰਹੇ ਹੋ ਉਹ ਚੋਰ ਚੱਕਾ ਕ੍ਰਿਮੀਨਲ ਹੈਗਾ ਐਂਡ ਤੁਸੀਂ ਫਿਰ ਵੀ ਵੋਟ ਪਾ ਰਹੇ ਹੋ, ਦੈਨ ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਜਦੋਂ ਪੰਜਾਬ ਦਾ ਕੁਝ ਨਹੀਂ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਬਹੁਤ ਇੰਪੋਰਟੈਂਟ ਇਲੈਕਸ਼ਨ ਹੈਗਾ। ਇਸ ਇਲੈਕਸ਼ਨ ਦੀ ਕਵਰੇਜ ਜਾਰੀ ਰਹੇਗੀ। ਕੱਲ੍ਹ ਸ਼ਾਮ ਦੇ ਲਾਈਵ ਦੇ ਵਿੱਚ ਸਾਡੀ ਟੀਮ ਇੰਡੀਆ ਤੋਂ, ਜੋ ਕਿ ਇੱਕ ਹਲਕੇ ਦੇ ਵਿੱਚ, ਇੱਕ ਸ਼ਹਿਰ ਦੇ ਵਿੱਚ, ਪੰਜਾਬ ਦੇ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਜਾ ਕੇ ਵੱਖ ਲੋਕਾਂ ਨਾਲ, ਵੋਟਰਸ ਦੇ ਨਾਲ ਗੱਲ ਕਰ ਰਹੀ ਹੈ ਪਿਛਲੇ ਕਿੰਨੇ ਹਫ਼ਤਿਆਂ ਤੋਂ। ਉਹ ਸਾਨੂੰ ਦੱਸਣਗੇ ਕਿ ਅਖੀਰ ਦੇ ਵਿੱਚ ਵੋਟਰਸ ਕੀ ਕਹਿੰਦੇ ਆ, ਕਿ ਪੰਜਾਬ ਕੀ ਚਾਹੁੰਦਾ ਹੈ। ਸੋ ਇਸੇ ਤਰ੍ਹਾਂ ਅੱਜ ਦਾ ਪ੍ਰੋਗਰਾਮ ਇੱਥੇ ਹੀ ਖਤਮ ਕਰਦੇ ਹਾਂ। ਜਿਨ੍ਹਾਂ ਦੀ ਕਾਲ ਨਹੀਂ ਚੁੱਕ ਸਕੇ ਮਾਫੀ ਮੰਗਦੇ ਹਾਂ। ਤੁਸੀਂ ਕੱਲ੍ਹ ਜ਼ਰੂਰ ਸਾਡੇ ਨਾਲ ਜੁੜਿਓ। ਕੱਲ੍ਹ ਖੁੱਲ੍ਹਾ ਟਾਈਮ ਤੁਹਾਡੇ ਲਈ ਰੱਖਾਂਗੇ। ਅੱਜ ਸਾਡੇ ਗੈਸਟਸ ਨੇ ਬਹੁਤ ਇੰਪੋਰਟੈਂਟ ਆਪ ਦੇ ਵਿਊਜ਼ ਸ਼ੇਅਰ ਕੀਤੇ, ਸੋ ਉਹਨਾਂ ਲਈ ਟਾਈਮ ਜ਼ਰੂਰੀ ਸੀਗਾ। ਇੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।